की आ जिहड़ा मर्जी हो मैं कुत्तियां वांगू पाड़ देना सारिआं नूं। ओए ओए ओ बाबे ਆਪੀਆਂ ਦੇ ਬਾਜੀ ਹੱਥ ਨਹੀਂ ਰਹਿੰਦੇ ਟੱਟੀ ਬੈਠੇ ਵੀ ਵੱਟਾ ਭੋਰਦੇ ਰਹਿੰਦੇ ਆ ਸੋ ਬਾਂਦਰ ਦੀ ਪਤਲੂਣ ਮੇਰੇ ਸਾ। ਹੋਰ ਸੁਣਾਓ ਜੀ ਕੀ ਹਾਲ ਚਾਲ ਆ, ਨਾਮ ਕੀ ਤੁਹਾਡਾ? ਨਾ ਜਾ ਟੂਆ ਮਾਰ ਅਸੀਂ ਤੇਰੇ ਆਦੇ ਦੇਖਦੇ ਵੀ ਨਹੀਂ। ਬਾਬੇ ਮੈਂ ਤਾਂ ਰੋਟੀਆਂ ਦੀਆਂ ਵੀ ਤਿੰਨ ਬੁਰਕੀਆਂ ਕਰਦਾ ਇੱਥੇ ਜੇ ਹੁਣ ਸਾਰੀ ਉਮਰ ਇਦਾਂ ਰੋਟੀ ਖਾਣੀ ਬੈਠੇ ਰਹੇ ਫਿਰ ਗੱਲ ਕਾਦੀ? ਅੱਛਾ ਛੋਕਰ ਆ, ਉਹ ਛੋਕਰ ਆ ਭਰਾਵਾ ਅਸੀਂ ਉਹਦੇ ਹੋਣ ਜੇ ਦੀਵਾਨੇ ਲੱਗੇ ਸੀ। ਅੱਜ ਦਾ ਸਮਾਚਾਰ। ਇਹ ਵੀਡੀਓ ਸਿਰਫ ਤੇ ਸਿਰਫ ਇੰਟਰਟੇਨਮੈਂਟ ਵਾਸਤੇ ਬਣਾਈ ਗਈ ਹੈ। ਰੀਅਲ ਤੇ ਰੀਅਲ ਲਾਈਫ ਦੇ ਵਿੱਚ ਬਹੁਤ ਫਰਕ ਹੁੰਦਾ, ਜੱਜ ਕਰਨ ਦੀ ਕਿਰਪਾਲਤਾ ਨਾ ਕਰਨਾ ਜੀ। ਤੇ ਚਲੋ ਮਿਲਦੇ ਆ ਵੀਡੀਓ ਦੇ ਵਿੱਚ। ਕੀ ਹਾਲ ਚਾਲ ਆ ਮਿੱਤਰੋ, ਸੋ ਵੈਲਕਮ ਬੈਕ ਬਾਜੀ ਪੋਪਾ ਚੈੱਕ ਕਰਦੇ ਆ। ਸੋ ਮਿੱਤਰੋ ਵੈਲਕਮ ਹੈ ਤੁਹਾਡਾ ਸਾਰਿਆਂ ਦਾ ਬਾਜੀ ਨਵੀਂ ਕਰੀਡ ਦੇ ਵਿੱਚ। ਸੋ ਮਿੱਤਰੋ ਮੈਂ ਤੁਹਾਨੂੰ ਪਿਛਲਾ ਐਪੀਸੋਡ ਦੱਸ ਦਵਾਂ, ਆਪਾਂ ਆਕਸ਼ਨ 'ਤੇ ਗਏ ਸੀ ਬਾਜੀ, ਉੱਥੇ ਆਪਾਂ 500 ਦਰਾਮ ਖਰਚਿਆ, ਉੱਥੇ ਆਪਾਂ ਉਹ ਜਨਾਨੀ ਵੀ ਮਾਰਤੀ, ਸਾਰਾ ਕੁਛ ਕਰ ਕਰਾ ਕੇ ਬਾਜੀ ਸਟੋਰੀ 'ਚ ਅੱਗੇ ਆ ਗਏ ਹਾਂ ਲਾਸਟ ਬਿਊਰੋ 'ਤੇ, ਜਿਹੜਾ ਆਪਣਾ ਲਾਸਟ ਬਿਊਰੋ ਬਚਦਾ ਸੀ ਬਾਕੀ ਸਾਰਿਆਂ 'ਤੇ ਜਾਏ। ਸੋ ਮਿੱਤਰੋ ਹਾਂਜੀ, ਗਰੂਮਿੰਗ ਗਰਾਮਿੰਗ ਕਰਾਉਣ ਵਾਲੀ ਆ ਚੱਕਰ ਆ ਬਾਜੀ, ਟਾਈਮ ਬਿਲਕੁਲ ਨਹੀਂ ਲੱਗਦਾ, ਪਰ ਬਾਬੇ ਆਇਲ ਟਰਾਈ ਮਾਈ ਬੈਸਟ ਕਿ ਜਿੰਨੀਆਂ ਜ਼ਿਆਦਾ ਵੀਡੀਓ ਪਾ ਸਕਾਂ, ਕਿਉਂਕਿ ਸਾਲਾ ਯੂਟਿਊਬ ਹੀ ਸਦਾਈ ਹੋਇਆ ਬਾਬੇ। ਕਈ ਕ੍ਰੀਡ ਦੀਆਂ ਵੀਡੀਓ ਮੇਰੀਆਂ ਕਿੱਥੇ ਲੈ ਗਿਆ, ਕਈਆਂ ਨੂੰ ਕਿੱਥੇ ਛੱਡ ਗਿਆ। ਸੋ ਮਿੱਤਰੋ ਜਿਹੜੇ ਜਿਹੜੇ ਮੇਰੇ ਭਰਾ ਨਵੇਂ ਚੈਨਲ 'ਤੇ ਆ ਵੀਰੇ, ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਓ ਯਾਰ, ਸਬਸਕ੍ਰਾਈਬਰਾਂ ਦੀ ਬੜੀ ਲੋੜ ਹੈ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਫਾਇਦਾ ਇਸ ਚੀਜ਼ ਦਾ ਇੱਕ ਹੈਗਾ ਆ, ਮੈਨੂੰ ਮਿਲੂਗੀ ਮੋਟੀਵੇਸ਼ਨ ਅਤੇ ਤੁਹਾਨੂੰ ਬਾਈ ਜੀ ਕੰਟੈਂਟ। ਮੈਨੂੰ ਪਤਾ ਇੰਡੀਆ ਦੇ ਵਿੱਚ ਬਾਈ ਜੀ ਮੇਰੇ ਭਰਾਵਾਂ ਕੋਲ ਡਾਟਾ 1 GB ਹੁੰਦਾ ਬਾਈ ਜੀ। ਸੋ ਜੇ ਤੁਸੀਂ ਸਬਸਕ੍ਰਾਈਬ ਕਰੋਗੇ ਤੁਹਾਨੂੰ ਨੋਟੀਫਿਕੇਸ਼ਨ ਆਊਗੀ, ਤੁਸੀਂ ਮੇਰੀ ਵੀਡੀਓ ਪਹਿਲਾਂ ਦੇਖੋਗੇ, ਨਹੀਂ ਤਾਂ ਫਿਰ ਤੁਸੀਂ ਵੀਡੀਓ ਮਿਸ ਕਰ ਜੂਗੇ, ਅਗਲੇ ਦਿਨ ਦੀ ਵੇਟ ਕਰਨੀ ਪਊਗੀ। ਸੋ ਮਜ਼ਾਕ ਕਰਦਾ, ਸੋ ਮਿੱਤਰੋ ਲਓ ਵੀ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਸੋ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ ਜ਼ਰੂਰ ਕਰਦਿਆ ਕਰੋ। ਸੋ ਮਿੱਤਰੋ ਮੈਂ ਕ੍ਰੀਡ 'ਤੇ ਤਾਂ ਜ਼ਿਆਦਾ ਜ਼ੋਰ ਦੇਣ ਡਿਆ ਕਿਉਂਕਿ ਇਹਦੇ 2 ਜਾਂ ਮੈਕਸੀਮਮ 3 ਐਪੀਸੋਡ ਰਹਿ ਗਿਆ। ਮੈਂ ਸੋਚਾਂ ਇਹਨੂੰ ਮੁਕਾ ਕੇ ਫਿਰ ਬਾਈ ਜੀ ਬਾਕੀ ਚੀਜ਼ਾਂ 'ਤੇ ਫੋਕਸ ਕੀਤਾ ਜਾਊਗਾ, ਜਿੱਦਾਂ ਆਪਾਂ ਕਾਰਫੁੱਲ ਸੇਲ ਚੱਕੀ ਆ ਬਾਈ, ਉਹਦੇ ਲਈ ਨਵੇਂ ਨਵੇਂ ਆਈਡੀਏ, ਨਵੀਂ ਨਵੀਂ ਚੀਜ਼ ਅਲੱਗ, ਹੈ ਨਾ ਸਮਝਦੇ। ਜਿੱਦਾਂ ਪਹਿਲੀ ਵੀਡੀਓ ਮੈਂ ਸਿੱਟੀ, ਵਧੀਆ ਰਿਸਪੌਂਸ ਆਇਆ, ਹੈ ਨਾ, ਉਹਦੇ 'ਚ ਆਪਾਂ ਬਾਈ ਜੀ $50,000 ਕਮਾਏ ਬੈਠੇ ਬੈਠੇ ਅੱਧੇ ਘੰਟੇ ਦੇ ਵਿੱਚ, ਬਾਈ ਜੀ ਕੁਛ ਵੀ ਨਹੀਂ ਕਰਨਾ ਪਿਆ। ਸੋ ਲਓ ਵੀ ਮਿੱਤਰੋ ਚੱਲਦੇ ਹਾਂ, ਜਿਹੜਾ ਆਪਣਾ ਸਿਰਫ ਅਤੇ ਸਿਰਫ ਲਾਸਟ ਵਾਲਾ ਬਚਿਆ ਆ, ਮਾਰ ਬਈ ਛਾਲ, ਇਹਦਾ ਨਾਂ ਹੈਗਾ ਸ਼ਰਕੀਆ ਬਿਊਰੋ। ਇੱਥੇ ਆਪਾਂ ਬਾਈ ਜੀ ਫਾਈਂਡ ਐਂਡ ਸਪੀਕ ਟੂ ਫਲਾਦ, ਉਹ ਚਾਚਾ ਜਿਹਾ ਨਹੀਂ ਹੁੰਦਾ ਸਕਾ ਜਿਹੜਾ, ਬਸ ਉਹ ਡਰਦਾ ਡਰਦਾ ਜਾਂਦਾ ਅੰਦਰ ਪੱਟੂ। ਤੇਰਾ ਗੁੱਸਾ ਠੀਕ ਹੈ ਪਰ ਤੂੰ ਇੱਦਾਂ ਜੰਗ ਨਹੀਂ ਜਿੱਤ ਸਕਦਾ ਅਲੀ। ਓ ਵਸੀਮ ਆ ਗਿਆ, ਸ਼ੁਕਰ ਹੈ ਵਸੀਮ, ਮਰਸਨੀ ਨੇ ਇਹਦੇ ਬੰਦੇ ਚੱਕ ਕੇ ਵੱਢ ਤੇ ਯਾਰ। ਤੇ ਇਹ ਮੈਨੂੰ ਕਹਿੰਦਾ ਆ ਮੈਂ ਲੁੱਕ ਕੇ ਬੈਜਮਾ ਚੂਹੇ ਵਾਂਗੂ, ਉਹਨੇ ਮੇਰੇ ਬੰਦੇ ਮਾਰੇ ਆ। ਆਪਾਂ ਨੂੰ ਯਾਰ ਉਹਨਾਂ ਦੀਆਂ ਬੋਡੀਜ਼ ਤਾਂ ਮੋੜਨੀਆਂ ਪੈਣੀਆਂ ਉਹਨਾਂ ਦੇ ਘਰਦਿਆਂ ਨੂੰ। ਹਜੇ ਵੀ ਤੁਸੀਂ ਡਰਦੇ ਆ, ਹਜੇ ਵੀ ਡਰਦੇ ਨਾ ਹਰਾਮਜ਼ਾਦਿਆਂ ਨਾਲ ਲੜਨ ਨੂੰ? ਮੇਰਾ ਡਰ ਇਹੀ ਆ ਕਿ ਅਸੀਂ ਉਹਨਾਂ ਵਰਗੇ ਨਾ ਬਣ ਜਾਈਏ। ਮੇਰੀ ਗੱਲ ਸੁਣੋ ਕਾਕਾ, ਖਲੀਫੀ ਨਹੀਂ ਰਿਸਕ ਲਊਗਾ ਵਾਰ ਦਾ, ਇਹ ਕੰਮ ਸਾਰਾ ਆਰਡਰ ਦਾ ਹੈ। ਫੇਰ ਕੀ ਆ, ਜਿਹੜਾ ਮਰਜ਼ੀ ਹੋ ਮੈਂ ਕੁੱਤਿਆਂ ਵਾਂਗੂ ਪਾੜ ਦੇਣਾ ਸਾਰਿਆਂ ਨੂੰ। ਉਹ ਤੂੰ ਰਹਿਣ ਦੇ, ਉਹਨੂੰ ਤੈਨੂੰ ਪਹਿਲਾਂ ਪਕਾਕਾ ਫੜ ਲੈਣਾ, ਉਹ ਤੈਨੂੰ ਤੇ ਬੇਛੀ ਨੂੰ ਜਾਣਦੇ ਆ, ਲੱਭਦੇ ਪਏ ਆ ਤੁਹਾਨੂੰ, ਤੇ ਵਸੀਮ ਦੇਖਦੇ ਆ। ਹਾਂ ਹਾਂ ਮੈਂ ਕਰਦਾ ਸਾਰਾ ਕੁਛ, ਮੈਂ ਮਾਰੂੰਗਾ, ਤੇਰਾ ਮੇਰੇ ਕੋਲ ਬਚਨ ਹੈ ਯਾਰ। ਵਸੀਮ ਠੀਕ ਕਹਿੰਦਾ ਕਾਕਾ, ਕਰੂਗਾ ਵਸੀਮ, ਅਸੀਂ ਕਹਿ ਦੇਵਾਂਗੇ ਕਿ ਤੈਂ ਸਾਰੇ ਮਾਰੇ ਆ, ਸਾਰਾ ਕ੍ਰੈਡਿਟ ਤੈਨੂੰ ਜਾਊਗਾ। ਸਾਰਿਆਂ ਨੂੰ ਇਹੀ ਕਿਹੋ ਕਿ ਇਹ ਮੈਂ ਕੀਤਾ, ਠੀਕ ਆ, ਤੇ ਮੈਂ ਜਰਜਰੀਆ ਚੱਲਾਂ, ਤੇ ਮੈਂ ਉੱਥੇ ਜ਼ਿਆਦਾਤਰ ਵੇਟ ਨਹੀਂ ਕਰਨੀ। ਜਦੋਂ ਵਿਹਲਾ ਹੋਇਆ ਮੈਨੂੰ ਗੇਟ 'ਤੇ ਮਿਲੀ ਆ ਕੇ, ਅਤੇ ਮੈਂ ਜੀ ਸਾਰਿਆਂ ਦੀਆਂ ਮਰਿਆਂ ਦੀਆਂ ਬੋਡੀਆਂ ਉਹਨਾਂ ਦੀ ਫੈਮਿਲੀ ਨੂੰ ਦਿੰਦਾ। ਇਹ ਕਾਕਾ ਕੰਮ ਬਹੁਤ ਵਧਣਾ। ਤੁਹਾਨੂੰ ਕੀ ਲੱਗਦਾ ਜੀ ਆਰਡਰ ਦਾ ਕੰਮ ਹੈ? ਆਹੋ ਮੈਨੂੰ ਪਤਾ ਹੀ ਆ ਯਾਰ, ਸ਼ਰਕਈਆ ਜਿਹੜਾ ਟਾਰਕਰਿਕ ਮਰਸਨੀ ਵੱਲੋਂ ਚਲਾਇਆ ਜਾਂਦਾ, ਪੈਸਾ ਮਿਲਦਾ ਉਹਨਾਂ ਨੂੰ ਖਲੀਫੀ ਤੋਂ, ਸਾਲੇ ਸਾਰੇ ਆਰਡਰ ਦੇ ਪਪੇਟ ਬਣੇ ਫਿਰਦੇ ਆ। ਹੁਣ ਮੇਰੇ ਸਿਪਾਹੀਆਂ ਨੇ ਦੱਸਿਆ ਕਿ ਉਹਨਾਂ ਦਾ ਇੱਕ ਕਮਾਂਡਰ ਸ਼ਰਕਈਆ ਨਾ ਰਲਿਆ ਆ ਸਾਲਾ। ਮੈਨੂੰ ਦੱਸੋ ਮੈਂ ਉਹਨਾਂ ਨੂੰ ਲੱਭਦਾ ਜੀ। ਉਹ ਤੂੰ ਧਿਆਨ ਨਾ ਚੱਲੀ, ਸ਼ਰਕਰੀਆ ਵੀ ਨਾ ਐਨ ਜਮਾਂ ਹੀ ਕੰਡੇ 'ਤੇ ਖੜਾ, ਰੈਬਲ ਉਹਨੂੰ ਕਿਸੇ ਵੇਲੇ ਵੀ ਫੜ ਕੇ ਠੋਕ ਸਕਦੇ ਆ, ਕਿਸੇ ਵੇਲੇ ਵੀ ਲੜਾਈ ਹੋ ਸਕਦੀ ਆ, ਅਤੇ ਆਪਣਾ ਥੋੜ੍ਹਾ ਜਿਹਾ ਗਲਤ ਇੱਥੇ ਬੋਰ ਸ਼ੁਰੂ ਕਰ ਸਕਦਾ ਸ਼ੇਰਾ ਬੋਰ। ਤੁਹਾਡੀ ਸਲਾਹ ਕੀ ਆ ਜੀ? ਮੈਨੂੰ
तू जा अली ते जर्जरिए नाल आला दुआला देख ते लब उत्थे कोई दिमाग नाल चली। ते बसीम छेती काम करी, बहुत कुछ दाते लगा पिया। ला भी मतरो ला यार, सारे मैनू एक हथ कह के चल जाते कि सानू मिल आ गए, फिर सालो मैनू नाल लिया जाया करो यार। इतों मिल जाए लै थ्रोइंग नाइफ साले, मैं सिर च मारने बाबे, मैं थोनों एक चीज दिखालदा यार। हाँ भी मूसा, मेरे साले का मूसा भाई जी हरेक ही ब्यूरो ते बैठा। ओ भरावा छेती समान दिखाल। ओ भरावा ये तो मेरे को जुगाड़ हैगा, मैं अपग्रेड करने भैया जी, आई वांट टू अपग्रेड माई माई टूल। जो आ किया बाबे, मेरे को 140 आ हो गरारियां या 150 चाहिए बाबे, वो लेनिया ओदे नाल ना फिर भाई जी मोटे दे एको ही छाती च मारिया करना आपा। आ होर कुछ नहीं लेना भाई, ओदे लिए मैं बहुत मेहनत कर रहा, मैनू ओही चाहिए। आई हैव टू गो। थैंक यू फॉर शेयरिंग योर गिफ्ट। लो भी मित्रो आपा खट्टी जी पग वाले नु जाके मिलना, स्पीक विद अली एट गेट। नहीं मैनू साले नाल ही लेके जांदा, मैनू छड्ड के पता नहीं यार काते चल जांदे साले। ओ मेरे कोल अपना भाई जी घोड़ा हैगा, मैं तुहाडे ते बगार नहीं पणदा यार, समझ रहे। सो मित्रों अपना भी पुराने फोर्ड वाला बाई जी इंजन है, हौली हौली गर्म हुंदा बाई जी उन्ना चेर, क्योंकि देखो मेरी गल सुन बाई जी, खरी फिल्म तो उही है जिहड़ी पहला हौली हौली स्टार्ट होवे बाई जी, फिर बिच फुल इमोशन पूरा पटाका शटाका, फिर ही स्वाद आउंदा यार। ਇਹ ਕੀ ਪਹਿਲੇ ਸ਼ੁਰੂ ਚੋ ਫਿਲਮ ਚੋ ਤੜੰਗ ਤੜੰਗ ਹੋਣ ਲੱਗ ਪਏ। ਚੱਲ ਪਤਾ ਆਪਾਂ ਹੁਣ ਯਾਰ ਕਿਸੇ ਜਜਰੀਏ ਕੋਲ ਚੱਲੇ ਆ ਯਾਰ, ਪਤਾ ਨਹੀਂ ਉੱਥੇ ਕਿਆ ਕਰਨ ਚੱਲੇ ਆ, ਸਾਲੇ ਮਿਹਨਤਾਂ ਸਮਝ ਨਹੀਂ ਲੱਗਦੀ, ਪਾਗਲ ਹੋਏ ਰਿਹਾ ਲੋਕ ਸਾਲੇ ਪਾਗਲ। ਸੋ ਮਿੱਤਰੋ ਤੁਹਾਨੂੰ ਕਿੱਦਾਂ ਲੱਗੀ ਕਾਰ ਫੋਰ ਸੇਲ ਬਾਈ ਜੀ, ਕਮੈਂਟ ਜਿੰਨੇ ਕ ਆਇਆ ਉਹ ਵਧੀਆ। ਪਰ ਯਾਰ ਮੈਂ ਯੂਟਿਊਬ 'ਤੇ ਹੈਰਾਨਾ ਸਾਲਾ, ਯੂਟਿਊਬ ਮੇਰੀ ਵੀਡੀਓ ਅੱਗੇ ਪ੍ਰਮੋਟ ਹੀ ਨਹੀਂ ਕਰਦਾ ਬਾਬੇ। ਦੇਖੋ ਲਾਈਕ ਵੀ ਸਹੀ ਆ, ਕਮੈਂਟ ਵੀ ਸਹੀ ਆ, ਵਾਚ ਆਵਰ ਵੀ ਸਹੀ ਆ, ਠੀਕ ਹੈ ਜਿੰਨੇ ਕੁ ਜਾਣੇ ਹੈਗੇ ਹੁਣ ਉਨੇ ਕੁ ਤਾਂ ਦੇਖਦੇ ਹੀ ਆ ਹਨਾ। ਮੇਰੇ ਸਾਲੇ ਦਾ ਅੱਗੇ ਨਘਾਉਂਦੇ ਨਹੀਂ ਬਾਈ, ਜਾਂਦੇ ਜਾਂਦੇ ਇਹਦਾ ਹੀ ਭੋਬਾ ਪਾੜ ਜੀਏ, ਚੁੱਕ ਲਓ ਐਵੇਂ। ਜਾਣ ਕੇ ਕਹਿੰਦੇ ਪੰਜਾਬੀਆਂ ਦੇ ਬਾਈ ਜੀ ਹੱਥ ਨਹੀਂ ਰਹਿੰਦੇ, ਟੱਟੀ ਬੈਠੇ ਵੀ ਵੱਟਾ ਭੋਰਦੇ ਰਹਿੰਦੇ ਆ। ਸੋ ਉਹ ਗੱਲ ਹੈਗੀ ਆ, ਤੁਰੇ ਜਾਂਦੇ ਐਵੇਂ ਅਗਲੇ ਦੇ ਥੱਪੜਾ ਮਾਰਤਾ ਬਾਈ ਜੀ, ਥੱਪੜਾ ਉਹਦੇ ਤਾਂ ਮਾਰਿਆ ਸਾਲਾ ਦੂਜੇ ਪਾਸੇ ਆ ਬਾਈ ਜੀ, ਦੂਜੇ ਪਾਸੇ ਆ ਉਹ। ਸੋ ਮਿੱਤਰੋ ਜਿਹੜਾ ਆਹ ਮੈਂ ਕੀਤੀ ਨਾ ਗੱਲ ਪੰਜਾਬੀ ਵਾਲੀ, ਬਾਈ ਜੀ ਕੰਪਲੀਮੈਂਟ ਦਿੱਤਾ ਕਈ ਕਈ ਮੇਰੇ ਯਾਰ, ਐਵੇਂ ਹੀ ਜਜ਼ਬਾਤੀ ਹੁੰਦੇ ਬਾਈ ਜੀ, ਜਜ਼ਬਾਤੀ ਨਾ ਹੋਇਆ ਕਰੋ ਯਾਰ, ਤੁਸੀਂ ਹਰੇਕ ਗੱਲ ਦਿਲ 'ਤੇ ਲੈਂਦੇ, ਹਰੇਕ ਗੱਲ ਈਗੋ 'ਤੇ ਲੈ ਜਾਂਦੇ ਯਾਰ, ਅੱਗੇ ਕਿੱਦਾਂ ਵਧੂਗਾ ਪੰਜਾਬ, ਇੱਥੇ ਹੀ ਬੈਠੇ ਰਹੇ ਹੋ ਪਤਾ ਹੈ ਕਹਿਤਾ ਹਾਏ ਉਹ ਕਹਿਤਾ। ਆਪਣੀ ਆਪਣੀ ਥਿਊਰੀ ਆ ਸਾਰਿਆਂ ਦੀ ਬਾਈ, ਦਿਸ ਇਜ਼ ਜਸਟ ਏ ਗੇਮ, ਗੇਮ ਦੇ ਹਿਸਾਬ ਨਾਲ ਦੇਖਿਆ ਕਰੋ। ਹਾਂਜੀ ਵਸੀਮ ਜੀ ਕਹਿੰਦਾ ਅਲੀ, ਮੈਂ ਕਹਿੰਦਾ ਮੈਂ ਕਿਹਾ ਚਲੋ ਜੀ ਚਲੋ, ਮੈਂ ਕਿਹਾ ਰੈਡੀ ਡੰਬੂ ਡੰਬੂ ਰੈਡੀ, ਚੱਲ ਜਰਜਰਾ। ਉਹ ਭਾ ਤੇਰਾ ਖੱਟਾ ਜਿਹਾ ਘੋੜਾ ਨਹੀਂ ਲੈ ਜਾਣਾ ਇੱਧਰ, ਜੱਟ ਕੋ ਦੇਖ ਚਿੱਟਾ ਘੋੜਾ ਬਰੇ ਬਰੇ ਚਿੱਟਾ। ਹਾਂ ਬਾਈ ਜੀ ਘੋੜੇ ਦੇ ਬਾਲ ਦੇਖ ਕੇ ਨਾ ਸਮਝ ਲਿਆ ਉਹਨੂੰ ਧੌਲੇ ਆਇਆ ਬਾਈ ਜੀ, ਉਹਦਾ ਰੰਗ ਹੀ ਚਿੱਟਾ, ਦੇਖਦਾ ਤੇਰੀ ਭੈਣ ਨੂੰ ਜਾਂਦਾ ਭੱਜਿਆ ਬਾਈ ਜੀ, ਕਹਿੰਦਾ ਕਾਠੀ ਦਾ ਚਿੱਤਾ ਨਹੀਂ ਲੱਗਣ ਦਿੰਦਾ ਮੇਰੇ ਵੀਰੇ, ਪਿੱਟਾ ਕੱਠਾ ਲਈ ਜਾਂਦਾ ਬਾਈ ਜੀ। ਤਾਂ ਹੀ ਕਹਿੰਦੇ ਆ ਘੋੜਾ ਘੋੜਾ ਹੁੰਦਾ ਅਤੇ ਗਧਾ ਗਧਾ ਹੁੰਦਾ ਬਾਈ ਜੀ, ਜੋ ਮਰਜ਼ੀ ਕਰ ਲਓ ਜਿੱਥੇ ਮਰਜ਼ੀ ਕਰ ਦਿਓ ਬਾਈ ਜੀ, ਨਸਲ ਨਸਲ ਦਾ ਫਰਕ ਤਾਂ ਹੁੰਦਾ ਹੀ ਆ। ਉਹ ਆ ਜਾ ਮੇਰੇ ਸਾਲੇ ਦੇ ਆ, ਤੇਰੇ ਕਰਕੇ ਮੈਂ ਰੁਕ ਰੁਕ ਜਾਵਾਂ ਬਾਈ। ਬਾਈ ਜੀ ਫਰਚੂਨਰ ਜਿੰਨਾ ਜ਼ੋਰ ਆ ਮੇਰੇ ਘੋੜੇ 'ਚ, ਫਰਚੂਨਰ ਜਿੰਨਾ, ਲੈ ਲੈ ਉਹਦਾ ਘੋੜਾ ਮਸ਼ਕਾ ਕੇ ਜਿਹਾ ਗਿਆ ਕੋਲੋਂ। ਉਹ ਭਰਾਵਾ ਛੇਤੀ ਆਇਆ ਯਾਰ, ਮੈਨੂੰ ਸਾਲਾ ਦੇਖ ਬਾਈ ਜੀ ਘੋੜਾ ਹਜੇ ਮੈਂ ਬਾਈ ਜੀ ਫੁੱਲ ਸਪੀਡ ਵੀ ਨਹੀਂ ਦੱਬੀ ਉਹ, ਦੇਖ ਤਾਂ ਮੈਂ ਕਿਹਾ ਜਾਂਦਾ ਫਰਚੂਨਰਾਂ ਨੂੰ ਪਿੱਛੇ ਛੱਡਦਾ ਕਿ ਨਹੀਂ, ਮੈਨੂੰ ਲੱਗਦਾ ਬਾਈ ਜੀ ਘੋੜਾ ਕੋਠਾ ਹੀ ਟੱਪ ਜਾਊ, ਗੁੱਸਾ ਖਾ ਚੱਲਾ ਸੀ, ਆਹ ਤਾਂ ਟੱਪ ਜਾ ਲੈ ਯਾਰ ਛੇਤੀ ਤੁਰਿਆ। ਜੇ ਮੇਰਾ ਸਾਲਾ ਹੈ ਨਾ ਬੱਸ ਚੱਲੇ ਇਹਦੀ ਮਾਂ ਨੂੰ, ਉਹਦੇ ਮੈਂ ਐਸਾ ਥਪੈਂਡਾ ਮਾਰਾਂ ਨਾ ਯਾਰ, ਪਤਾ ਨਹੀਂ ਕੀ ਗੱਲਾਂ। ਲੈ ਪਾਮ ਗਰੋਵ ਆ ਗਏ ਬਾਬੇ ਆਪਾਂ, ਫਿਰ ਲੈ ਖੱਚਰ ਜਿਹਾ ਕੀ ਕਰਦਾ ਫਿਰਦਾ ਯਾਰ। ਨਹੀਂ ਮੈਂ ਇਹਨੂੰ ਫੋਲੋ ਕਾਹਤੇ ਕਰਾਂ, ਇਹ ਮੈਨੂੰ ਫੋਲੋ ਨਹੀਂ ਕਰ ਸਕਦਾ ਬਾਈ ਜੀ, ਮੇਰੀ ਰੈਪੂਟੇਸ਼ਨ ਇਹਦੇ ਨਾਲੋਂ ਜ਼ਿਆਦਾ ਆ। ਉਹ ਭਰਾਵਾ ਚੱਲ ਜਾ, ਕਿਆ ਯਾਰ ਬਕੀਆ ਬਾਦ ਸਾਲਾ ਦਿਮਾਗ। ਇਹ ਬੀਬੀ ਪਿੱਛੇ ਹਟ ਜਾ, ਜਾਨਵਰ ਤੇ ਮੋਹਰੇ ਨਹੀਂ ਆਈਦਾ ਹੁੰਦਾ, ਹਾਸੇ ਦਾ ਮਜ਼ਾਕ ਹੋ ਜਾ। ਉਹ ਜਜਰੀਆ ਬੰਦੇ ਦਾ ਨਾਮ ਨਹੀਂ ਸ਼ਹਿਰ ਦਾ ਨਾਮ ਆ। ਓਹੋ ਮੈਨੂੰ ਲੱਗਾ ਕਿਸੇ ਬੰਦੇ ਬੁੰਦੇ ਦਾ ਨਾਮ ਆ। ਉਹ ਬਾਬੇ ਘੋੜੇ ਦਾ ਦੇਖ ਕਿੱਦਾਂ ਭੋਬਾ ਪਾੜਿਆ ਪਿਆ, ਉਹਦੇ 'ਤੇ ਕਿੱਦਾਂ ਮਾਲ ਲੱਦਿਆ ਪਿਆ ਕਿ ਨਹੀਂ, ਗੱਦਾ ਪ੍ਰਸਾਦ। ਸੋ ਮਿੱਤਰੋ ਇੱਥੇ ਕਰਨ ਕੀ ਆਏ ਆਪਾਂ, ਉਹ ਤਾਂ ਤੁਸੀਂ ਡੱਬ ਦੇ ਵਿੱਚ ਸੁਣ ਹੀ ਲਿਆ, ਮੈਂ ਕੀ ਵਾਰ ਵਾਰ ਦੱਸੀ ਜਾਵਾਂ, ਮੈਂ ਨਹੀਂ ਸੁਣਿਆ, ਮੈਂ ਮੜ ਜਿਹਾ ਬਿਜੀ ਸੀ।
हाँ बी की करना हूँ मैं बाज अड़ा के देख लवा उन्ना चेर। सो मित्रों मैनू लगता यार उद पिटदा सी हाए मेरे बंदे फड़ ले हाए मेरे बंदे फड़ ले बाई जी कमजोर जे बंदे रखने उन्होंने फड़ूगा सानू कोई फड़ के दिखा लेता बाई जी भोबा ना पार देंगे बाई जी दोनों पड़िया छुरे तो बाजी धोन ते छुरा नाल ही ठा करदा। ओ भरावा पौड़ी चढ़ी जाना पुछया है सालिया बगानी ने पौड़ी होवे मेरे साले दा गल्लां करके तू हजे रजा नहीं तेरी भैन नू तेरी नू ठुम ठुमा कहिंदा बेशी आउण तो पहला आले दुआले घूम ला कहिंदा आहो ठीक है तेरी सलाह सही है कहिंदा इत्थे दे लोग गुस्से दे होयो आ कहिंदा अग बॉडियां नू अग लाई दो इन्हां दे बंदे बुंदे मारते यार कहिंदा टी हाउस आ नेर उत्थे कहिंदा जा चाह चू दी प्याली पी आ तां कहिंदा मेरे बंदियां नाल गल्लां करे साले पिग पुग लवाउणा दा लवा दा चाह चू चाह नहीं पींदे असीं हां लै कहिंदा जे तैनू कुछ लभ गया ਤਾਂ ਮੁੜ ਕੇ ਮੈਨੂੰ ਇੱਥੇ ਮਿਲੀ ਇਹਦੀ ਮਾਂ ਨੂੰ ਇਹਦੇ ਨੂੰ ਬਈ ਇਹ ਗੱਲ ਮੈਨੂੰ ਉੱਥੋਂ ਹੀ ਕਹਿ ਕੇ ਭੇਜ ਦਿੰਦਾ ਬਾਬੇ ਇਹ ਵੀ ਸਾਲਾ ਬਾਂਦਰ ਦਾ ਕਸ਼ਹਿਰਾ ਹੀ ਆ ਬਾਂਦਰ ਦੀ ਪਤਲੂਣ ਮੇਰੇ ਸਾਲੇ ਦੀ ਇਹਦਾ ਬਾਬਾ ਕਛਾ ਪਾੜ ਦੇ ਮਾਰ ਕਰਾਂ ਲੱਫੜ ਮਾਰੇ ਮੈਂ ਕਿਹਾ ਜੀ ਬਹਿ ਜੀਏ ਉਹ ਠੀਕ ਬਹਿ ਲੈਣ ਦੋ ਜੀ ਬਹਿ ਲੈਣ ਦੋ ਹੋਰ ਥੜਾ ਜੀ ਕੀ ਹਾਲ ਚਾਲ ਆ ਨਾਮ ਕੀ ਤੁਹਾਡਾ ਜਾ ਢੂਆ ਮਾਰ ਅਸੀਂ ਤੇਰੇ ਉਹਦੇ ਦੇਖਦੇ ਵੀ ਨਹੀਂ ਬਾਬੇ ਆ ਤਾਂ ਉਹ ਗੱਲ ਹੋ ਗਈ ਕਹਿੰਦਾ ਲਾਲ ਰੀਬਨ ਕੁੱਤਾ 'ਚ ਉਹਦੇ ਪਾਏ ਸੀ ਇੱਕ ਕਾਲੋ ਜੀ ਮੈਂ ਕਾਲਜ ਛੇੜਦੀ ਮੈਂ ਕਿਹਾ ਸੋਚਿਆ ਮੈਂ ਲੈਲਾ ਮਜਨੂੰ ਦੀ ਬਣ ਜੂ ਉਹਨੇ ਬੁੱਲ ਜਾਏ ਫੇਰ ਅੱਖ ਫੇਰ ਲਈ ਉਹ ਵੀ ਕਹਿੰਦੀ ਸੋਚ ਕੇ ਮੈਂ ਦੱਸੂ ਸੋਹਣਿਆ ਆਏ ਸਾਡਾ ਤਾਂ ਮਰਨ ਹੋ ਗਿਆ ਜੀ ਉਸੇ ਥਾਂ ਆਠੂ ਅਸੀਂ ਤੇਰੇ ਵੱਲ ਦੇਖਦੇ ਵੀ ਨਹੀਂ ਹਾਂ ਬਾਬੇ ਇੰਨੇ ਮਾੜੇ ਹਾਲਾਤ ਆ ਬਾਈ ਜੀ ਜਿਹੜਾ ਸਾਲਾ ਸਮਾਨ ਵੀ ਵੇਚਦਾ ਉਹਦਾ ਵੀ ਆਪਾਂ ਸਮਾਨ ਚੱਕ ਲੈਣਾ ਅੱਛਾ ਮੈਂ ਕਿਹਾ ਮੈਂ ਸੁਣਿਆ ਕਿ ਸਲੇਬ ਮਿਸਿੰਗ ਹੋ ਗਿਆ ਕਹਿੰਦਾ ਤੂੰ ਕੌਣ ਆ ਤੂੰ ਕਹਿੰਦਾ ਤੇਰੀ ਹਿੰਮਤ ਕਿੱਦਾਂ ਹੋਈ ਮੇਰੇ ਨਾਲ ਗੱਲ ਕਰਨ ਦੀ ਉਹ ਤੇਰੀ ਭੈਣ ਨੂੰ ਤੇਰੀ ਨੂੰ ਸਾਲਿਆ ਗੋਹਾ ਚੱਕਣ ਵਾਲੀ ਕੌਮ ਆ ਚੱਕ ਸਾਲਿਆ ਰਿਸ਼ਵਤ ਮੈਂ ਕਿਹਾ ਚੱਕ ਚੁ ਟੋਕਨ ਤੇਰਾ ਮਾਇੰਡ ਚੇਂਜ ਕਰੂਗਾ ਫਿਰ ਕਹਿੰਦਾ ਹਾਊ ਡੇਅਰ ਯੂ ਕਹਿੰਦਾ ਤੂੰ ਕੌਣ ਆ ਲੈ ਮੰਨ ਗਿਆ ਮੈਂ ਕਿਹਾ ਤੂੰ ਮੈਂਸ਼ਨ ਕੀਤਾ ਕੋਈ ਜੈਂਜ ਸਲੇਵ ਮਿਸ ਹੋਇਆ ਕਹਿੰਦਾ ਮੈਨੂੰ ਨਹੀਂ ਪਤਾ ਕਹਿੰਦਾ ਗੁਆਚੇ ਆ ਕਹਿੰਦਾ ਰੈਬਲ ਸੀ ਉਹਨਾਂ ਨੂੰ ਕੋਈ ਚੱਕ ਕੇ ਲੈ ਗਿਆ ਕਹਿੰਦਾ ਕਹਿੰਦਾ ਉਹਨੇ ਉਹਨਾਂ ਨਾਲ ਗੱਲ ਕੀਤੀ ਉਹਨਾਂ ਨੂੰ ਚੱਕ ਲਿਆ ਗਿਆ ਕਹਿੰਦਾ ਉਹ ਟਰੈਵਲ ਮੇਕਰ ਅਲ ਇਨ ਮੁਹੰਮਦ ਦੇ ਬੰਦੇ ਆ ਕਹਿੰਦਾ ਚੱਲ ਜਾ ਕੋਈ ਤੈਨੂੰ ਮਿਲਣਾ ਕਹਿੰਦਾ ਤੇਰੇ ਨਾਲ ਦੇਖ ਲਵੇ ਸਾਲਿਆ ਤੂੰ ਮਸ਼ੂਕ ਹੈ ਉਹਦੀ ਡਰਦਾ ਆ ਸਾਲਿਆ ਮਿਸਿੰਗ ਕਲੂ ਡਿਸਕਵਰਡ ਬਾਬੇ ਜਾਣੀ ਕਿ ਇੱਥੇ ਕੰਮ ਵੱਡਾ ਹੀ ਹੋਇਆ ਪਿਆ ਬਾਬੇ ਮੈਨੂੰ ਤਾਂ ਇਹਦੇ 'ਤੇ ਗੁੱਸਾ ਆਈ ਜਾਂਦਾ ਆਪਣੇ ਕੋਲ ਇੱਕ ਸਕਿੱਲ ਪੁਆਇੰਟ ਹੈਗਾ ਇੱਥੇ ਹੁਣ ਮੈਂ ਮਾੜਾ ਜਿਹਾ ਉੱਪਰ ਜਿਹਾ ਚੜ੍ਹ ਕੇ ਦੇਖਦਾ ਇਨ ਕਿੱਦੂ ਪਤਾ ਦੇਖ ਆਲਾ ਦੁਆਲਾ ਉਹ ਬਾਬੇ ਕੋਠੇ 'ਤੇ ਕੁਛ ਪਿਆ ਆ ਕੋਠੇ 'ਤੇ ਕਿੱਲ ਮਾਈਆ ਉਹ ਸਾਨੂੰ ਸਵੇਰ ਦੀ ਆਈ ਨਹੀਂ ਸਾਨੂੰ ਸਵੇਰ ਦੀ ਆਈ ਨਹੀਂ ਸਾਡੇ ਹੁੰਦੇ ਤੂੰ ਕਿੱਲ ਮਾਈਆ ਓਹ ਬਾਈ ਜੀ ਤੁਹਾਨੂੰ ਪਤਾ ਹੀ ਆ ਫਿਰ ਪਿਆਰ ਅੰਨਾ ਹੁੰਦਾ ਅੱਜ ਕੱਲ੍ਹ ਤਾਂ ਇੱਦਾਂ ਹੀ ਕਰਦੇ ਆ ਮੇਰੇ ਬਾਬੂ ਨੇ ਠੁੰਕਾ ਲਗਾਇਆ ਉਹ ਇੱਥੇ ਕੁਛ ਉਹ ਯਾਰ ਮੈਂ ਤੁਹਾਡੀ ਕੋਈ ਸਭਾ 'ਚ ਉਹ ਨਹੀਂ ਖਰਾਬ ਕਰ ਲੈਣੀ ਆ ਮੈਂ ਤਾਂ ਮਾੜਾ ਜਿਹਾ ਮਾਲ ਦੇਖਣ ਆਇਆ ਸੀ ਅਤੇ ਯਾਰ ਉਹ ਚਿੱਠੀ ਜਿਹੀ ਪਈ ਸੀਗੀ ਓਏ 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 ਕੁਛ ਦਿਸਿਆ ਕੁਛ ਦਿਸਿਆ ਉਹ ਦੇ ਬਾਬੇ ਬੰਦੇ ਥੱਲੇ ਬਹੁਤ ਆ ਉਹ ਯਾਰ ਮੈਂ ਉਹ ਮਾੜੀ ਜਿਹੀ ਚਿੱਠੀ ਜਿਹੀ ਚੱਕਣੀ ਆ ਚਿੱਠੀ ਜ ਮੋਰ ਇੰਪੋਰਟੈਂਟ ਆ ਬਾਬੇ ਲੈ ਚੋਰੀ ਦੀ ਆਦਤ ਨਹੀਂ ਜਾਂਦੀ ਮੈਂ ਤਾਂ ਆਪਣੇ 'ਤੇ ਹੈਰਾਨ ਆ ਉਹ ਤੁਹਾਡੀ ਭੈਣ ਨੂੰ ਆਹ ਕੀ ਪਿਆ ਬਾਬੇ ਲੈ ਕੁੱਕੜ ਕਾਕੜ ਧਰਿਆ ਲੱਗਦਾ ਹੀ ਨਹੀਂ ਤਾਂ ਓਏ ਉਹ ਕਿਆ ਪਿਆ ਕੋਈ ਮਰਿਆ ਪਿਆ ਹਨਾ ਕਿਸਨੇ ਮਾਰਾ ਕਿਸਨੇ ਮਾਰਾ ਤੇਰੇ ਕੋ ਉਹ ਬਾਬੇ ਮੈਨੂੰ ਲੱਗਦਾ ਏ ਉਹ ਬੰਦਾ ਆ ਇਹਦੀ ਭੈਣ ਨੂੰ ਇਹਨੂੰ ਚੱਕ ਸਾਲੇ ਨੂੰ ਉਹ ਬਾਬੇ ਉਹਨੇ ਪਿੱਗ ਪੁੱਗ ਲਾਏ ਉਹ ਬੰਦਾ ਜਿਹਦੇ ਬਾਬੇ ਦਿਹਾੜੀਦਾਰ ਗਵਾਚ ਗਏ ਆ ਲੈ ਚੱਕ ਲਿਆ ਪੱਟੂ ਨੇ ਮੋਢੇ ਤੇ ਮਾਰ ਸਾਲੇ ਨੂੰ ਪਾਣੀ ਦੇ ਵਿੱਚ ਆਖ ਲਾ ਉਹਦਾ ਤਾਂ ਪਿਛਵਾੜਾ ਗੱਲਾਂ ਕਰਤਾ ਉਹ ਕਹਿੰਦਾ ਹੁਣ ਠੀਕ ਆ ਮੈਂ ਇਹਨੂੰ ਪੁੱਛਦੇ ਕੀ ਕੰਮ ਆ ਮੈਂ ਕਿਹਾ ਟੀ ਹਾਊਸ 'ਚ ਪੀਆ ਨਾ ਘਰ ਤੈਨੂੰ ਸਾਲਿਆ ਅਰੈਸਟ ਕਰ ਲੈਣਾ ਕਿਸੇ ਨੇ ਕਹਿੰਦਾ ਯਾਰ ਮੈਂ ਟਰਬਲ 'ਚ ਫਸਿਆ ਆ ਕਹਿੰਦਾ ਮੈਂ ਕਿਹਾ ਤੇਰੇ ਕੁਛ ਉਹ ਸਲੇਬ ਗਵਾਚ ਗਏ
ਕਹਿੰਦਾ ਕਿਹਾ ਮੈਂ ਕਹਿੰਦਾ ਮੈਨੂੰ ਨਹੀਂ ਚੇਤੇ ਕਹਿੰਦਾ ਨੋਟ ਜਸਟ ਮਿਸਿੰਗ ਕਹਿੰਦਾ ਗਵਾਚ ਗਏ ਲੱਭੇ ਨਹੀਂ ਕਹਿੰਦਾ ਗਵਾਚ ਗਏ ਕਹਿੰਦਾ ਪੀਪਲ ਡੂ ਨੋਟ ਮੈਂ ਕਿਹਾ ਇੱਦਾਂ ਕਿੱਦਾਂ ਗਵਾਚ ਜਾਂਦੇ ਕਹਿੰਦਾ ਉਹ ਹੋ ਗਿਆ ਕਹਿੰਦਾ ਦੋ ਰਾਤਾਂ ਤੋਂ ਵਾਪਸੀ ਨਹੀਂ ਆਏ ਸਾਲੇ ਖੇਤਾਂ 'ਚੋਂ ਕਹਿੰਦਾ ਉਹਨਾਂ ਨੂੰ ਕਿਸੇ ਨੇ ਦੇਖਿਆ ਹੀ ਨਹੀਂ ਕਹਿੰਦਾ ਪੁੱਫ ਪੁੱਫ ਮੈਂ ਕਿਹਾ ਅੱਗੇ ਤਾਂ ਨਾ ਪੀ ਸਾਲਾ ਚਿਤੜ ਭਾਂਦੂ ਤੇਰੇ ਕਹਿੰਦਾ ਦੱਸੀ ਨਾ ਕਿਸੇ ਨੂੰ ਮੈਂ ਪੈਗ ਲਾਇਆ ਸੀਗਾ ਕਹਿੰਦਾ ਯਾਰ ਹੁਣ ਤੋਂ ਨਹੀਂ ਪੀਂਦਾ ਨਹੀਂ ਦੱਸਦਾ ਗੱਡੀ ਕੀ ਗੱਲ ਹੈ ਯਾਰ ਲੈ ਤੂੰ ਪੀਤੀ ਤੇਰੀ ਨਿੱਬੀ ਨੇ ਪੀਤੀ ਇੱਕੋ ਹੀ ਗੱਲ ਹੈ ਬਾਬੇ ਉਹ ਆ ਕਾਹਤੇ ਭੱਜ ਗਿਆ ਲੈ ਮੈਂ ਕਿਹਾ ਇੱਕ ਖਾ ਲਈਏ ਇੱਕ ਹੋਰ ਮਾਰ ਲਾ ਭਰਾਵਾ ਜੇ ਤੇਰਾ ਚਾਅ ਆ ਆਹ ਵਾਲੀ ਨਹੀਂ ਮਾਰਨ ਦੇਣੀ ਸਾਲਿਆ ਨਵੀਂ ਤਲਵਾਰ ਤਿੱਖੀ ਕਰਾਈ ਅੱਜ ਹੀ ਜੱਟ ਨੇ ਉਹ ਬਾਬੇ ਇਹਨੇ ਤਾਂ ਇੱਕ ਵੀ ਨਹੀਂ ਸਿਹਾ ਉਹ ਤੈਨੂੰ ਕੀ ਹੋ ਗਿਆ ਮੈਂ ਕਿਹਾ ਤੈਨੂੰ ਕੁਛ ਚਾਹੀਦਾ ਕਹਿੰਦਾ ਕਿੰਨੇ ਹੀ ਆ ਇੱਥੇ ਕਹਿੰਦਾ ਕੰਨ ਕੁੰਨ ਬਹੁਤ ਹੈ ਇੱਥੇ ਬਾਬੇ ਟੀ ਹਾਊਸ ਦਾ ਓਨਰ ਹੈ ਕਹਿੰਦਾ ਸਹੀਦੀ ਕਹਿੰਦਾ ਆਪਣੀ ਟੀ ਜਾਣ ਕੇ ਕਿਸੇ ਨੂੰ ਪਤਾ ਨਾ ਲੱਗ ਜਾਵੇ ਕਹਿੰਦਾ ਮੇਰੇ ਪਿੱਛੇ ਪਿੱਛੇ ਆ ਪਿੱਛੇ ਪਿੱਛੇ ਆਉਂਦਾ ਮੇਰੀ ਪੈਡ ਜਾਂਦਾ ਜਾਈ ਮੇਰਾ ਸੋਹਣਿਆ ਬਿਲੋਂਗ ਗਵਾਚਾ ਥੋੜਾ ਦੇਖ ਕੇ ਆਈ ਬੇ ਹੋਰ ਨਾ ਚੱਪਲਾਂ ਨੂੰ ਲਵਾ ਲਈ ਉਹ ਭਰਾਵਾ ਇੰਨਾ ਹੌਲੀ ਇਹਨੀ ਬਿਮਾਰ ਕਰ ਦੇਣਾ ਮੈਨੂੰ ਇਸ ਗੇਮ ਦੇ ਵਿੱਚ ਮੈਨੂੰ ਤਾਂ ਬਾਜੇ ਮੈਨੂੰ ਫਰਤੀਲੇ ਬੰਦੇ ਪਸੰਦ ਆ ਯਾਰ ਬਾਬੇ ਮੈਂ ਤਾਂ ਰੋਟੀਆਂ ਦੀਆਂ ਵੀ ਤਿੰਨ ਬੁਰਕੀਆਂ ਕਰਦਾ ਇੱਥੇ ਜੇ ਹੁਣ ਸਾਰੀ ਉਮਰ ਇੱਦਾਂ ਰੋਟੀ ਖਾਣੀ ਬੈਠੇ ਰਹੇ ਫਿਰ ਗੱਲ ਕਦੀ ਅੱਛਾ ਇੱਥੇ ਗੱਲ ਨਾ ਤੇਰੀ ਮਾਂ ਨੂੰ ਤੇਰੇ ਥੱਲੇ ਦੇ ਨੂੰ ਜ਼ਿਆਦਾ ਕੁਛ ਸੁਣਦਾ ਸੀ ਕਹਿੰਦਾ ਮੈਨੂੰ ਨਹੀਂ ਪਤਾ ਇੱਥੇ ਕੌਣ ਬਾਜ ਕਰਦਾ ਸੌਰੀ ਕਹਿੰਦਾ ਮੈਂ ਤੈਨੂੰ ਉੱਪਰ ਲੈ ਕੇ ਆਇਆ ਮੈਂ ਕਿਹਾ ਤੇਰਾ ਰੈੱਡ ਸੈਸ਼ ਦੇਖੀ ਉਹ ਕਹਿੰਦਾ ਮੈਂ ਕਹਿੰਦਾ ਤੂੰ ਗੁਲਾਮਾਂ ਬਾਰੇ ਗੱਲ ਕਰਦਾ ਸੀਗਾ ਕਹਿੰਦਾ ਜਿਹੜੇ ਰਾਤ ਗਵਾਚ ਗਏ ਫਾਰਮ ਹਾਊਸ ਤੋਂ ਮੈਂ ਕਿਹਾ ਤੈਨੂੰ ਸਾਲੇ ਉਹਨਾਂ ਬਾਰੇ ਕਿੱਦਾਂ ਪਤਾ ਕਹਿੰਦਾ ਮੈਂ ਫੈਮਿਲੀ ਨਾਲ ਫਰੈਂਡਲੀ ਹਾਂ ਕਹਿੰਦਾ ਉਹਨਾਂ ਦਾ ਹਸਬੈਂਡ ਗਵਾਚ ਗਿਆ ਕਹਿੰਦਾ ਉਹਨਾਂ ਦਾ ਮੁੰਡਾ ਵੀ ਮਿਸਿੰਗ ਆ ਹਾਏ ਅੱਲਾ ਜੀ ਕਾ ਹੋ ਗਿਆ ਕਹਿੰਦਾ ਉਹਨਾਂ ਦੀ ਮਾਂ ਵਿਚਾਰੀ ਕਹਿੰਦਾ ਸ਼ਦਾਈਆਂ ਵਾਂਗੂ ਫਿਰਦੀ ਆ ਮੈਨੂੰ ਲੱਗਦਾ ਕਹਿੰਦਾ ਤੂੰ ਉਹਦੀ ਹੈਲਪ ਕਰਦਾ ਬਾਈ ਜੀ ਮਜਲੂਮ ਮੈਂ ਕਿਹਾ ਮੈਨੂੰ ਫਾਰਮ ਹਾਊਸ ਦੱਸ ਕਹਿੰਦਾ ਇੱਧਰਲੇ ਪਾਸੇ ਆ ਕਹਿੰਦਾ ਜਿਹੜੇ ਗੁਲਾਮ ਆ ਛੇਤੀ ਕਿਤੇ ਤੇਰੇ ਤੇ ਉਹ ਨਹੀਂ ਕਰੂਗੇ ਟਰਸਟ ਨਹੀਂ ਕਰੂਗੇ ਬਾਬੇ ਕਿਸੇ ਜਨਾਨੀ ਦਾ ਬਾਬੇ ਉਹਨੇ ਉਹਨਾਂ ਦਾ ਮੁੰਡਾ ਵੀ ਚੱਕ ਲਿਆ ਉਹਨਾਂ ਦਾ ਉਹ ਵੀ ਚੱਕ ਲਿਆ ਯਾਰ ਮਾੜੀ ਗੱਲ ਨਹੀਂ ਇਹ ਮੈਂ ਮਾੜ ਜਿਹਾ ਕਮਾਲ ਚੱਕ ਲਵਾਂ ਯਾਰ ਇੱਥੋਂ ਉਹ ਬੜੀ ਚਿੱਠੀ ਜ਼ਰੂਰੀ ਆ ਉਹ ਆਹ ਤੇ ਇੱਥੇ ਕੁ ਪਈ ਆ ਮੈਂ ਚਿੱਠੀ ਚੱਕ ਲੈਣ ਦਾ ਬਸ ਯਾਰ ਚਿੱਠੀ ਇੱਥੇ ਹੋਣੀ ਤਾਂ ਚਾਹੀਦੀ ਚਿੱਠੀ ਸਾਲੀ ਹੈ ਕਾਹਤੇ ਨਹੀਂ ਉਹ ਭਰਾਵਾ ਬਲੈਂਡਰ ਨਹੀਂ ਕਰਨਾ ਚਿੱਠੀ ਚੱਕ ਪੈਟਰੋਲ ਸਾਲੀ ਆ ਪੈਟਰੋਲਾਂ ਦਾ ਮੈਂ ਢੂਹਾ ਨਾ ਪਾੜ ਦੇਵਾਂ ਪੈਟਰੋਲ ਮੇਰੇ ਨਾਲ ਜਵਾਨ ਨਹੀਂ ਲੜਾਉਣੀ ਵਾਲੀ ਮੈਂ ਤੈਨੂੰ ਦੱਸ ਤਾਂ ਉਹ ਦੇਖ ਉੱਥੇ ਡਿੱਗਣਾ ਅੜ ਹਟ ਜਾ ਤੈਨੂੰ ਪੈ ਜਾਵੇ ਬਿਮਾਰੀ ਤੈਨੂੰ ਪੈ ਜਾਵੇ ਦੰਦਲ ਮਾਰਾ ਤੇਰੇ ਲੱਫੜ ਮੈਂ ਵਸੀਮ ਵੜ ਜਾ ਅੰਦਰ ਭਰਾਵਾ ਰੱਬ ਦਾ ਵਾਸਤਾ ਦੇਖ ਕਿੱਦਾਂ ਮਾਲ ਪੱਤਾ ਪਿਆ ਜੀ ਗੁਰੂ ਆਹ ਚੱਕ ਚਿੱਠੀ ਲਓ ਵੀ ਮਿੱਤਰੋ ਅੰਗੀਮਾ ਚੱਕ ਲਿਆ ਉਹ ਤੇ ਇਕੱਲਾ ਹੀ ਭੌਂਕੀ ਜਾਂਦਾ ਬਾਹਰ ਇਕੱਲਾ ਹੀ ਭੌਂਕੀ ਜਾਂਦਾ ਸਾਲੇ ਸਾਨੂੰ ਤੇਰੀ ਨਹੀਂ ਲੋੜ ਐਵੀਂ ਯਾਰ ਬਦਤਮੀਜ਼ ਜਿਹਾ ਆਹ ਕੀ ਆ ਸਿਲਕ ਰੋਡ ਤੋਂ ਮੈਂ ਸਾਲਿਆ ਕੀ ਉਹ ਯਾਰ ਅੱਜ ਗੇਮ ਮੈਨੂੰ ਥੋੜ੍ਹੀ ਖਰਾਬ ਜਿਹੀ ਲੱਗਦੀ ਹੈ ਨਾ ਵਸੀਮ ਠੰਡਾ ਜਿਹਾ ਲੱਗਦਾ ਫਸੀ ਜਿਹਾ ਜਾਂਦਾ ਸਾਲਾ ਡੂ ਯੂ ਨੋ ਅਲੀ ਆਈ ਕੈਨ ਹੇਅਰ ਉਹ ਅੰਦਰ ਫੇਰ ਪਟਾਕਾ ਪਈ ਜਾਂਦਾ ਇਨੀ ਸਾਲੇ ਨੇ ਫੜ ਲਿਆ ਕਿਸੇ ਨੂੰ more trouble than executions oh teri paan nu kusunde our brothers how do you not understand ali what is this is not what we agreed to I do what must be done I do not need your approval babe da mainu hi akha dikhaun la paya main onu keha main keh eh kaam aapa nahi si karna kehnda eh main ta karunga main hun onu kehna ji babe slave itho gwaachi jande ke ek near house a farm jithe unna de do jane gwaache a our friend here has been spending his mornings ਆਹ ਸਾਲਾ ਕੋਈ ਚੱਕ ਕੇ ਲਿਆਂਦਾ ਗਰੀਮ ਖਲੀਫੀ ਦਾ ਬੰਦਾ ਉਹਦਾ ਢੂਆ ਪਾੜਨ ਡਿਆ ਆ ਸਾਲੇ you could find this informant and follow him see where that leads meanwhile ਉਹਦੇ ਬਾਹਾਂ ਵੱਢਤੀਆਂ ਹੋਵੇ ਨਹੀਂ ਪਿੱਛੇ ਬੰਨੀਆਂ ਆ ਬਾਬੇ ਬੇਛੀ ਵੀ ਉਹਨੂੰ ਕਹੀ ਜਾਂਦਾ ਵਸੀਮ ਵੀ ਉਹਨੂੰ ਕਹੀ ਜਾਂਦੇ ਕਿ ਮਿਸਟੇਕ ਆ ਨਾ ਕਰ ਕਵੇਂ ਐਵੇਂ ਸਾਲਾ ਕੱਲੇ ਹੀ ਖਰਾਬ ਬਣਿਆ ਆ ਇਹਨੇ ਲੱਫੜੇ ਮਾਰਨੇ ਆ ਲੋ ਵੀ ਮਿੱਤਰੋ ਉਹਦਾ ਕਹਿੰਦੇ ਮਿਸਿੰਗ ਸਨ ਲੱਭਣਾ ਕਲੇਸ ਜਰਜਰਈਆ ਦਾ ਤਾਂ ਕੇਸ ਹੋ ਗਿਆ ਕਲੋਜਡ ਸਾਲਿਆ ਹਾਰਬਰ ਸਵਾਈ ਇਨਵੈਸਟੀਗੇਸ਼ਨ ਓਪਨ ਮੀਨੂੰ ਅੱਛਾ ਹੁਣ ਕੀ ਕਰਨਾ ਆਪਾਂ
काम बहुत आ मित्रों काम करने वाले, मैं थोड़ा दस दवा कि छोटी मोटी गल नहीं, मेरे सिर ते इन्नी स्ट्रेस बाजी केस कि पास करने आ फाइंड एंड स्पीक विडो। पहला मैं इधर जाना फाइंड एंड स्पीक विडो। बाबे बेचारी का यार बच्चा गवाच गया, बेचारी का हसबैंड भी गवाच गया, औखा मैं उहदे नाल जाके वार्तालाप। घोड़िया भज हुण भजदा नहीं उस आलिया वसीम दे घोड़े मगर, तू भी छाला मारदा जगह। यल्ला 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 हबीबी। ओ भरावा फाइंड एंड स्पीक विडो, इत्थे ही तो नहीं हूँ, उन्होंने मैं कित्थे फाइंड करूँगा। ओ ले आही बैठी अम्मा, तो एवं दूर चला था भैन जी, तुम घबराओ ना, आ गए आ गए। हाँ जी हाँ जी। ओ ले वो तो बाई जी बहरा दे राग गा रही है यार, बैठी तो मेरे ना भी गल कर ला, मैं तेरी खबर सार लेना आ बीबी, तेनू बचा ले हूँ इन्हें पुछद। मैं स्कूजमी कहती तू कौन आ, कहती तेन की चाहिए हराम जा। मैं माफी जी माफी, मैं मैं तेन तंग करनी आया, मैं टी हाउस के ओनर ने दसिया कि थोड़े ना पंगा जहा हो गया, मैं थोड़ी हेल्प करना आया भैन जी। मैंने मैनू नहीं पता, कहती मैं तेन जानती नहीं गी। मैं थोड़ा फलावर चाहिए आ हसबेंड के अपने वह वास्ते। हाए मैं कहना मेरे भी जी मर गए अपने बहुत करीबी से जेडे, कहता टेंशन ना लो। कहना मैं थोड़े लिए फुल कट्ठे कर लिया, वाइट सेबरी फुल फसाई। तू उदे कह दे कि हाँ मैं अदास है, कोई माड़ा मोटा फुल फड़ा दे हथों चक के, इनू चाहीदा इनू वाइट खरबूजा, इनू भजा ला मेरे साले दिया चक। ਲੈ ਬਾਬੇ ਹੁਣ ਜੰਗਲ ਦੇ ਬਾਈਟ ਇਹਨੂੰ ਫਲਾਵਰ ਪੈ ਕਿੱਥੋਂ ਲਿਆ ਮੈਂ ਬਾਬੇ, ਇੱਥੇ ਤਾਂ ਕੋਈ ਅੱਗ ਹੀ ਲਾ ਗਿਆ। ਅੱਛਾ ਆ ਰਹੇ ਦੀਸ ਲੁੱਕ ਲਾਈਕ ਦ ਫਲਾਵਰਸ ਆਈ ਨੋ। ਉਹ ਸੱਪ ਪੈਗਾ ਸੱਪ ਸੱਪ ਹੱਪ ਹੱਪ। ਉਹ ਨਹੀਂ ਸੱਪੋ ਤੁਸੀਂ ਮਰਨਾ ਮੇਰੇ ਨਾਲ ਪੰਗਾ ਲੈ ਕੇ, ਖੜ ਇਹਦੇ ਇਹਦਾ ਲਾਵਾਂ ਸਾਲੇ ਦਾ ਗੱਟਾ ਇਹਦਾ। ਬਾਬੇ ਜ਼ਿਆਦਾ ਹੀ ਖੜੱਪਾ ਬਣਿਆ ਫਿਰਦਾ ਇਹ। ਹਾਂ ਉਹ ਲੰਡ ਜੋਗੇ ਹੋ ਤਾਂ ਲਓ ਹਜੇ, ਹੋ ਤਾਂ ਲਓ ਹਜੇ। ਹਾਂ ਲੈ ਫਲਾਵਰ ਬਾਬੇ, ਇੰਨੀ ਅੱਗ ਕਾਹਦੇ ਲੱਗੀ ਇੱਥੇ ਪਏ। ਉਹ ਚੱਕ ਲਾ ਭਰਾਵਾ ਫਲਾਵਰ। ਨਹੀਂ ਇਹਨਾਂ ਸਾਲਿਆਂ ਨੂੰ ਮੈਂ ਕਲੈਕਟ ਕੀਤਾ। ਅੱਛਾ ਕਲੈਕਟ ਹੋ ਗਿਆ ਹੈ। ਮੇਰੇ ਸਾਲੇ ਦੇ ਨੇ ਐਸਾ ਐਸਾ ਖੱਟਾ ਜਿਹਾ ਮੈਨੂੰ ਘੋੜਿਆ। ਆ ਜਾ ਭਰਾਵਾ ਚਲ ਗਏ ਯਾਰ, ਮੁੰਡੇ ਕੋਈ ਫਾਈਟ ਸਾਈਡ ਦੇਖਣਾ ਚਾਹੁੰਦੇ ਆ ਯਾਰ, ਤੁਸੀਂ ਉਹਨਾਂ ਨੂੰ ਕੋਈ ਫਾਈਟ ਸਾਈਡ ਦਿਖਾਓ ਤਾਂ। ਬਾਬੇ ਗੇਮ ਦੀ ਸਟੋਰੀ ਲਾਈਨ ਕਰਕੇ ਇਹ ਚੀਜ਼ਾਂ ਖੇਡਣੀਆਂ ਪੰਜਾਂ ਨਹੀਂ ਥਮਾ ਜਾਂਦਾ। ਕਦੇ ਨਾ ਖੇਡਾਂ ਕਦੇ ਨਾ ਖੇਡਾਂ ਬਾਈ ਜੀ। ਦੇਖੀ ਘੋੜੇ ਤੋਂ ਛਾਲ ਮਾਰ ਦੇਣੀ ਆ, ਛਾਲ ਵੱਜੀ ਨਹੀਂ। ਬਹੁ ਗਾਈਂ ਦੇ ਗਾਈਂ ਦਾ ਗੁਰੂ ਆ, ਚੱਡਾ ਦੇਖ ਕਿੱਡਾ ਬਾਬੇ, 50-60 ਕਿਲੋ ਦੁੱਧ ਦਿੰਦੀ ਹੋਣੀ ਆ। ਮੈਂ ਕਿਹਾ ਲਓ ਜੀ ਫਲਾਵਰ ਤੁਹਾਡੀ ਸਿੰਪਤੀ ਵਾਸਤੇ। ਕਹਿੰਦੀ ਐਲੀਗੈਂਟ ਫਲਾਵਰ ਆ, ਕਹਿੰਦੀ ਮੇਰਾ ਘਰ ਵਾਲਾ ਬਹੁਤ ਇਹਨਾਂ ਨੂੰ ਪਸੰਦ ਕਰਦਾ ਸੀਗਾ। ਮੈਂ ਕਿਹਾ ਜੀ ਤੁਹਾਡੇ ਲਈ ਕੁਛ ਹੋਰ ਕਰ ਸਕਦਾ ਮੈਂ, ਕੋਈ ਚਾਹ ਪਾਣੀ, ਕੋਈ ਰੋਟੀ ਛੋਟੀ ਕੁਛ। ਮੈਂ ਕਿਹਾ ਜੀ ਤੁਹਾਡਾ ਸਲੇਬ ਜਿਹੜੇ ਸਲੇਬ ਇੱਥੋਂ ਯਾਰ, ਇੱਥੋਂ ਇਹਨਾਂ ਜਰਜਾਰੇ ਤੋਂ ਨਾ ਕੋਈ ਸਲੇਬ ਚੱਕ ਚੱਕ ਲਜਾਈ ਜਾਂਦਾ ਆ। ਬਾਬੇ ਦਾ ਮੁੰਡਾ ਵੀ ਚੱਕ ਲੈ ਗਿਆ ਨਾ ਯਾਰ ਕੋਈ, ਜਿਹੜਾ ਬਾਈ ਜੀ ਦਾ ਮੁੰਡਾ ਚੱਕ ਕੇ ਲੈ ਕੇ ਗਿਆ ਉਹਨੂੰ ਮੈਂ ਨਹੀਂ ਛੱਡਾਂਗਾ, ਕਿਉਂਕਿ ਬਾਈ ਜੀ ਜਨਾਨੀ ਬਹੁਤ ਭਲਾ ਮਾਣਸ ਹੈ, ਮੈਂ ਉਹਨਾਂ ਦਾ ਪੋਭਾ ਪਾੜ ਦੇਣਾ ਆ। ਕਹਿੰਦੀ ਉਹ ਕੰਮ ਤੇ ਗਿਆ ਸੀ ਸਾਲਾ, ਮੁੜ ਕੇ ਨਹੀਂ ਆਇਆ। ਕਹਿੰਦੀ ਕਹਿੰਦੀ ਮੈਂ ਆਲੇ ਦੁਆਲੇ ਦੇਖਾਂ, ਮੈਂ ਇੱਧਰ ਦੇਖਾਂ, ਮੈਂ ਉੱਧਰ ਦੇਖਾਂ, ਮੈਂ ਪਿੱਛੇ ਵੀ ਦੇਖਾਂ, ਮੈਂ ਅੱਗੇ ਵੀ ਦੇਖਾਂ। ਕਹਿੰਦੀ ਮੈਨੂੰ ਕਿਤੇ ਲੱਭਿਆ ਹੀ ਨਹੀਂ। ਇਨਵੈਸਟੀਗੇਟ ਦਾ ਸਨ ਡਿਸਅਪੀਅਰੈਂਸ ਆ ਸਾਲੇ, ਹੁਣ ਇੱਦਾਂ ਮੈਂ ਕੀ ਉਹ ਕਰਾਂ। ਦੱਸ ਸਾਲਿਓ ਹੁੱਦੂ ਬਣਾਉਂਦੇ ਆ ਸਾਨੂੰ ਸਾਲਿਓ ਇੱਥੇ। ਅੱਛਾ ਪੰਜੇ ਹਜੇ ਰਾਤ ਦੇ ਮਿਟੇ ਹੀ ਨਹੀਂ, ਬੱਲੇ ਹੋਏ ਬਹੁਤੇ ਸਿਆਣੇ। ਹੁਣ ਕਹਿੰਦੇ ਆ ਕਿਸੇ ਦਾ ਜਲਜਰਾ ਡਿੱਗਿਆ ਆ, ਦੇਖੀ ਜਾਈ ਆਸੇ ਐਸੇ ਰਾਹ 'ਚ ਹੋਣਾ ਸਾਲਾ ਕੁਛ ਹੀ। ਓਹੋ ਉਹ ਭਾਜੀ ਹੁਣ ਤਾਂ ਕੱਛਾ ਡਿੱਗ ਪਿਆ, ਇਹਨੂੰ ਵੀ ਦੇਖ ਲਾ। ਲੈ ਇਹ ਅੱਛਾ ਇਹਨੂੰ ਨਹੀਂ ਦੇਖਿਆ, ਉਹ ਸਾਲਾ ਇੱਥੇ ਹੀ ਹੋਊਗਾ। ਮੈਂ ਅੱਛਾ ਕਹਿੰਦਾ ਟਰੈਕ ਹੈਗੇ ਇੱਥੇ ਬਹੁਤ, ਆਹ ਦੇ ਉਹ ਬੜੇ ਗਏ ਆ ਕਲੱਬਾਂ ਤੇ, ਉਹ ਕਦੇ ਚਾਹ ਤੇ ਕਸਰਾ ਦੇ ਸਾਲਿਆ ਕਿਸੇ ਪਾਸੇ ਨੂੰ। ਬਾਬੇ ਮੈਨੂੰ ਲੱਗਦਾ ਇੱਥੇ ਉਹਦਾ ਵਿਚਾਰਾ ਬੱਚਾ ਰੱਖਿਆ ਆ। ਹਾਂ ਹੀ ਵਾਜ ਵਰਕਿੰਗ ਲੇਟ। ਓ ਮਾਈ ਗੋਡ ਲਾਲਟੇਨ, ਓ ਮਾਈ ਗੋਡ ਦੀ ਲਾਲਟੇਨ, ਪੜਤੇ ਸਾਲਿਆ ਪੜਤੇ ਬਾਰੀਆਂ ਪੜਤੇ।
ਪਰ ਤੇ ਇਹਨਾਂ ਦੀ ਭੈਣ ਬਾਬੇ ਯਾਰ ਕੋਈ ਫਾਈਟ ਸ਼ਾਈਟ ਹੁੰਦੀ ਨਹੀਂ ਕੁਛ ਅ ਲੈਟਰ ਕਹਿੰਦਾ ਆਈ ਹੈਵ ਸੀਨ ਮਰਸਰੀ ਗੋ ਇਨ ਆਊਟ ਆਫ ਫਾਰਮ ਦੇ ਮਸਟ ਬੀ ਬਨ ਅੱਛਾ ਬਾਈ ਜੀ ਮੁੰਡਾ ਆਪਣੇ ਆਪ 'ਚ ਹੀ ਤਾਕਤਵਰ ਬਣਨ ਲੱਗ ਪਿਆ ਸੀ ਕਹਿੰਦਾ ਜਿਹੜੇ ਮੇਰੇ ਭਾਪੇ ਕਹਿੰਦਾ ਆਈ ਐਮ ਗੋਇੰਗ ਟੂ ਨਾਈਟ ਐਂਡ ਬੈਲ ਆਈ ਲੀਵ ਦਿਸ ਚੱਲੋ ਭਰਾਵਾ ਬਹੁਤ ਗੱਲਾਂ ਕਰ ਲਈਆਂ ਹੁਣ ਰਿਟਰਨ ਟੂ ਬਿੱਡੋ ਇਹ ਬਾਈ ਜੀ ਬਿੱਡੋ ਨੇ ਮੇਰਾ ਦਿਮਾਗ ਖਰਾਬ ਕੀਤਾ ਇਹਨੇ ਮੈਨੂੰ ਬਿੱਡੋ ਬਿੱਡੋ ਕਰ ਦੇਣਾ ਆ ਘੋੜਾ ਸੱਦ ਯਾਰ ਉਹ ਸ਼ੁਕਰ ਆ ਘੋੜਿਆ ਆ ਗਿਆ ਤੂੰ ਬਾਈ ਜੀ ਘੋੜਾ ਆਪਣਾ ਇੰਨਾ ਸਿਆਉਣਾ ਮੈਂ ਕਿਹਾ ਜਮਾਂ ਹੀ ਸੀਟੀ ਮਾਰੀ 'ਤੇ ਆ ਜਾਂਦਾ ਯਾਰ ਦਾੜੀ ਜ਼ਿਆਦਾ ਵੱਧ ਗਈ ਗੁਰੂਆ ਕਟਾ ਕੇ ਹੀ ਆਵਾਂ ਟਾਈਮ ਕੱਢਣਾ ਹੀ ਪੈਣਾ ਬਾਈ ਕੀ ਕਰੀਏ ਟਾਈਮ ਹੀ ਤਾਂ ਹੈ ਨਹੀਂ ਗਾ ਉਹ ਭਰਾਵਾ ਇੰਨੀ ਹੌਲੀ ਤੁਰਨਾ ਤਾਂ ਮੈਂ ਭੱਜ ਕੇ ਮੇਰੇ ਸਾਲੇ ਦਾ ਗੰਦਾ ਜਿਹਾ ਮਿਸ਼ਨ ਕੀ ਆ ਇਹ I found a letter from Oh pata nahi yaar ki kehnde main lagan ghon dimag kharab ho gaya But first I should look for the informant Chokara oh chokara bravo Moe sala case band hoya mara tere main bandri jahi de Dogan's farm kithe aa sale ho hun Dogan farm ਟੇਲ ਦੀ ਇਨਫੋਰਮੇਟ ਮੈਂ ਕਹਿੰਦਾ ਭਰਾਵਾ ਇੱਧਰ ਚੱਲਦਾ ਕੋਈ ਸਾਲੀ ਫਾਈਟ ਫੁਈਟ ਤਾਂ ਮਾੜੀ ਮੋਟੀ ਹੋਵੇ ਆਹੋ ਐਵੀਂ ਸਾਲਾ ਤੁਰ ਤੂੰ ਲਾ ਜਾ ਮਚਾਈ ਜਾਂਦਾ ਉੱਥੇ ਜਾ ਕੇ ਹੀ ਮਿਲਦਾ ਯਾਰ ਮੈਂ ਤੁਹਾਨੂੰ ਮੇਰਾ ਦਿਮਾਗ ਜਿਹਾ ਚੱਕ ਹੋ ਗਿਆ ਤੁਹਾਡਾ ਲਓ ਵੀ ਮਿੱਤਰੋ ਆਪਾਂ ਹਾਰਬਰ 'ਤੇ ਤਾਂ ਆ ਗਏ ਹਾਂ ਉਹ ਤੈਨੂੰ ਪਤਾ ਨਹੀਂ ਉਹ ਸਰਦਾਰ ਸਾਹਿਬ ਨੂੰ ਉਹ ਨਹੀਂ ਕਹਿ ਕੇ ਉਹ ਇਹੀ ਤਾਂ ਨਹੀਂ ਸੀਗਾ ਉਹ ਕਿੱਥੇ ਉਹ ਤੇਰੀ ਭੈਣ ਨੂੰ ਟੱਲ ਵਜਾਉਣ ਚੱਲ ਗਿਆ ਜਾ ਵਜਾਇਆ ਸਾਲਿਆ ਮੈਂ ਡਰਦਾ ਤੁਹਾਡੇ ਤੋਂ ਮੇਰੇ ਵੱਲੋਂ ਜੋ ਮਰਜ਼ੀ ਕਰਕੇ ਆ ਸੱਦ ਲਿਆ ਜਿੰਨੇ ਬੰਦੇ ਸੱਦਣੇ ਬਾਈ ਅਸੀਂ ਨਹੀਂ ਡਰਦੇ ਕਿਸੇ ਤੋਂ ਉਹ ਆਹ ਦੇ ਸ਼ਕਲੀਲਾ ਜਿਹਾ ਚੱਕ ਸਾਲਿਆ ਸਾਡੇ ਕੋਲ ਚੁਰੇ ਹੈਗੇ ਆ ਉਹ ਨਾ ਪੀ ਨਾ ਪੀ ਨਾ ਪੀ ਨਾ ਪੀ ਚੱਕ ਬਾਬੇ ਪੀਣ ਤੋਂ ਪਹਿਲੇ ਹੀ ਨਿਬੇੜਤਾ ਕੰਮ ਇਹਨਾਂ ਨੂੰ ਪਤਾ ਨਹੀਂ ਬਾਬੇ ਮੈਂ ਨਵਾਂ ਛੁਰਾ ਲੈ ਕੇ ਆਇਆ ਆ ਸਾਲਿਓ ਉਹ ਬਾਬੇ ਆ ਤਾਂ ਉੜ ਉੜ ਮਾਰਦਾ ਉੜ ਉੜ ਮਾਰਦਾ ਯੂ ਹੈਵ ਬੀਨ ਸੀਨ ਐਂਡ ਮਸਟ ਟਰਾਈ ਅਗੇਨ ਓ ਯਾਰ ਲੈ ਉਹ ਸਾਲਾ ਲੁੱਕ ਕੇ ਚੱਲਣਾ ਸੀਗਾ ਉਹਦੇ ਤੋਂ ਜਾ ਯਾਰ ਟੂਆ ਮਰਾਓ ਮੈਂ ਦੂਜਾ ਮਿਸ਼ਨ ਖੋਲਦਾ ਚੱਲ ਮੈਂ ਇੱਧਰ ਚੱਲ ਜਾਣਾ ਅੱਛਾ ਹੁਣ ਸਾਲਾ ਉਹਨੂੰ ਲੱਭ ਕੇ ਹੀ ਜਾਣਾ ਹੁਣ ਸਾਲੇ ਉਹ ਅਦਰ ਡੇ ਕਦੋਂ ਆਊਗਾ ਯੂ ਹੈਵ ਬੀਨ ਸੀਨ ਐਂਡ ਮਸਟ ਟਰਾਈ ਅਗੇਨ ਅਨਦਰ ਡੇ ਜਾਂ ਤਾਂ ਬਾਬੇ ਉਹ ਪਹਿਲਾਂ ਦੱਸ ਦੇ ਯਾਰ ਦਿਮਾਗ ਝੱਟਤਾ ਸਾਲਿਆਂ ਨੇ ਮੇਰਾ ਅੱਛਾ ਅਲੀ ਕੋ ਜਾਣਾ ਬਾਂਦਰ ਜੇ ਕੋਈ ਸਾਲਾ ਅੰਦਰ ਕਿਆ ਕਰਦਾ ਓਏ ਔਖਾ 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 ਲੈ ਕਰਤਾ ਸੌਖਾ ਹੁਣ ਪੜਾ ਲਿਆ ਨਾ ਪਿੱਤਾ ਹਾਂ ਬਾਈ ਜੀ ਇਹਨਾਂ ਨੂੰ ਮੈਂ ਕਿੱਦਾਂ ਸਮਝਾਵਾਂ ਮੇਰੇ ਨਾਲ ਥੋੜ੍ਹਾ ਤਮੀਜ਼ ਨਾਲ ਰਹਿਣਾ ਉਹ ਅੱਛਾ ਆਹ ਦੇ ਇੱਥੇ ਬਲੈਂਡ ਇਨ ਹੋ ਕੇ ਨਾ ਮੈਂ ਬਾਬੇ ਇੱਥੋਂ ਟਾਈਮ ਲੰਘਾ ਲੈਣਾ ਵਾ ਦੇਖ ਹੀ ਚੱਲਿਓ ਹੁਣ ਤੁਸੀਂ ਪਾਸ ਟਾਈਮ ਟਾਈਮ ਪਾਸ ਟਾਈਮ ਪਾਸ ਟਾਈਮ ਪਾਸ ਕਰਦੀ ਤੂੰ ਮੋਟੀਏ ਜਾਈਏ ਤੇਰਾ ਕੱਖ ਨਾ ਰਹੇ ਇੱਕ ਸਾਲਾ ਚੱਕਰ ਇਹ ਆ ਹੀ ਕੈਨ ਓਨਲੀ ਹਾਰਬਰ ਡਿਊਰਿੰਗ ਡੇ ਪਰ ਸਾਲਿਓ ਮੈਂ ਉਹਨੂੰ ਕਿੱਥੋਂ ਲੱਭਾਂ ਉਹਦੇ 'ਤੇ ਕੋਈ ਮੀਟਰ ਸ਼ੀਟਰ ਲਾ ਉਹ ਪਾਸ ਟਾਈਮ ਹੋ ਵੀ ਰਿਹਾ ਚੱਲ ਸ਼ੁਕਰ ਹੈ ਬਾਬੇ ਟਾਈਮ ਪਾਸ ਹੋ ਗਿਆ ਸੋ ਲਓ ਵੀ ਬਾਬਿਓ ਚੜ ਗਿਆ ਸਵੇਰਾ ਉਹ ਬਾਬੇ ਪਤਾ ਕੀ ਗੱਲ ਹੋਈ ਉਹ ਉਹੀ ਉਹੀ ਬੰਦਾ ਆ ਉਹੀ ਇਹਨੂੰ ਮੈਂ ਪਾੜਾਂ ਪਹਿਲਾਂ ਤਾਂ ਬਾਈ ਜੀ ਥਾਂ ਤਾਂ ਮੇਰੇ ਪੋਸਟਰ ਲਗਾ ਰੱਖੇ ਮੇਰੀ ਸਾਲਿਓ ਮੈਨੂੰ ਪੁੱਛਤਾ ਲੈਂਦੇ ਕਿ ਪੋਸਟਰ ਲਗਾ ਲਏ ਕਿ ਨਹੀਂ ਉਹ ਤੁਹਾਡੀ ਭੈਣ ਨੂੰ ਇੱਥੇ ਤਾਂ ਬੰਦੇ 'ਤੇ ਬੰਦਾ ਚੜਿਆ ਪਿਆ ਬਾਬੇ ਉਹੀ ਆ ਉਹਦਾ ਆਪਾਂ ਪਿੱਛਾ ਕਰਨਾ ਬਸ ਉਹਨੂੰ ਮੈਂ ਦੇਖ ਨਾ ਜਾਵਾਂ ਬਸ ਲਾ ਮੈਂ ਤਾਂ ਐਵੇਂ ਪਹਿਲਾਂ ਸਿੱਧਾ ਉਹਦੀ ਹੈਕ 'ਚ ਜਾ ਕੇ ਵੱਜਾ ਬਾਜੀ ਚਤਰਾਈ ਵਾਲੀ ਗੇਮ ਆ ਇਹ ਚਤਰਾਈ ਕਰਨੀ ਪੈਣੀ ਬਸ ਉਹਨੂੰ ਪਤਾ ਨਾ ਲੱਗ ਜਾਵੇ ਮੈਂ ਉਹਦਾ ਪਿੱਸਾ ਕਰਦਾ ਪਿੱਸਾ ਉਹਦੇ ਉਹਦੇ ਤੁਰ ਪਿਆ ਤੁਰ ਪਿਆ ਚੱਲ ਮੇਰਾ ਪੁੱਤ ਬਾਬੇ ਇਹ ਆਪਾਂ ਨੂੰ ਲੈ ਕੇ ਜਾਊਗਾ ਉਸ ਬਿੱਡੋ ਦੇ ਬੱਚੇ ਕੋਲ ਹਾਂ broke my line of sight ਚੜਦੀ ਬਰੇਸ ਦੇ ਯਾਰਾਨੇ ਲੱਗੇ ਸੀ where are you ਅਸੀਂ ਉਹਦੇ ਹੋਣ ਜੇ ਦੀਵਾਨੇ ਲੱਗੇ ਸੀ
ਬਹਿੰਦੇ ਬਹਿੰਦੇ ਸਭ ਹੀ ਰੰਗੀਨ ਹੋ ਗਿਆ। ਬਾਈ ਜੀ ਮੇਰੇ ਗਾਣੇ ਥੋੜ੍ਹੇ ਇੱਦਾਂ ਦੇ ਹੁੰਦੇ ਆ, ਮੇਰੇ ਲਿਰਿਕਸ ਥੋੜ੍ਹੇ ਆਪਣੇ ਹੀ ਹੁੰਦੇ ਆ, ਟੈਲੈਂਟ ਹੀ ਬਹੁਤ ਹੈ, ਕੀ ਕਰੀਏ। ਹੁਣ ਇੱਥੇ ਖੜ ਗਿਆ ਉਹ, ਚੱਲ ਜਾ ਉਹ, ਚੱਲ ਜਾ, ਤੇਰੀ ਮਾਂ ਨੂੰ ਤੂੰ ਕੱਛਾ ਨਾ ਪੜਾ ਲਈ ਮੇਰੇ ਤੋਂ। ਲੈ ਕਦੇ ਇੱਧਰ ਨੂੰ ਘੁੰਮੀ ਜਾਂਦਾ, ਕਦੇ ਉੱਧਰ ਨੂੰ ਘੁੰਮੀ ਜਾਂਦਾ, ਭਰਾ ਆਪਣੇ ਕੰਮ 'ਚ ਕੰਮ ਰੱਖੀਦਾ ਹੁੰਦਾ, ਜਿਹੜੇ ਤੈਨੂੰ ਕੰਮ ਘੱਲਿਆ ਤੂੰ ਜਾ। ਚੱਲ ਗਿਆ ਬਸ, ਇਹਦੇ ਤੋਂ ਕਹਿੰਦੇ ਨਜ਼ਰ ਚੱਕਣੀ ਨਹੀਂ। ਮੈਂ ਕਿਹਾ ਚੱਕਣੀ ਨਹੀਂ, ਗਿੱਧਿਆ ਬਾਈ ਜੀ ਗੇੜੀ ਰੂਟ 'ਤੇ ਬੰਦਾ ਫਿਰਦਾ ਹੁੰਦਾ, ਆਪਾਂ ਐਨ ਉੱਦਾਂ ਹੀ ਫਿਰਨਾ ਇਹਦੇ ਪਿੱਛੇ। ਉਹਦੇ ਗਿਆ, ਓਏ ਓਏ ਲੈ ਸਾਲਾ ਪਿੱਛੇ ਮੁੜ ਕੇ ਦੇਖਦਾ ਮਾੜੀ ਫੈਲੇ ਮੰਗੂ। ਕੋਈ ਨਹੀਂ ਪੁੱਤ, ਚੱਲ ਚੱਲ ਤੂੰ। ਵੇਅਰ ਡਿਡ ਯੂ ਗੋ? ਉਹ ਖੜਾ ਸਾਲਿਆ, ਉਹਦੇ ਚੱਲ ਮੇਰਾ ਬੁੱਗਾ, ਹੌਲੀ ਹੌਲੀ। ਉਹ ਭਰਾਵਾ ਹੇ ਹੂ, ਇਸ ਵੇਲੇ ਮੇਰੇ ਨਾਲ ਹੁਣ ਕੁਛ ਨਾ ਕਰੋ, ਤੁਹਾਨੂੰ ਰੱਬ ਦਾ ਵਾਸਤਾ। ਉਹ ਮੇਰਾ ਸ਼ਿਕਾਰ ਗਾਹ ਲੰਘ ਗਿਆ, ਸ਼ਿਕਾਰ ਗਾਹ ਲੰਘ ਗਿਆ, ਉਹਦੇ ਤੋਂ ਨਿਗਾਹ ਨਾ ਚੱਕ ਹੋ ਜਾਵੇ। ਉਹ ਲੈ ਇੱਥੇ ਬਾਬੇ, ਉਹਦੇ ਬੰਦੇ ਬੁੰਦੇ ਨਾ ਹੋਣ ਕੋਈ ਥੱਲੇ। ਓਏ ਉੱਤਰ ਥਾਲਿਆ ਉੱਤਰ। ਉਹ ਲੈ ਉਹ ਕਹਿੰਦੇ ਈਵ ਡਰੋਪ, ਅੱਛਾ ਉਹਨਾਂ ਦੀਆਂ ਜਾ ਕੇ ਘੁਸਰ ਮੁਸਰ ਗੱਲਾਂ ਸੁਣਨੀਆਂ। ਬਾਬੇ ਆਸ ਕੀ, ਬਾਬੇ ਮੈਂ ਗੱਲਾਂ ਕਿੱਦਾਂ ਸੁਣਾ ਉਹਨਾਂ ਦੀਆਂ। ਅੱਛਾ ਆਹ ਫੂਸ 'ਚ, ਉਹ ਫੂਸ 'ਚ ਲੁਕ ਜਾਂਦਾ, ਮੈਂ ਤਾਂ ਭਾਅ ਜੀ ਲੁਕ ਗਿਆ। ਹਾਂ ਹੁਣ ਸੁਣਦਿਆਂ ਕਹਿੰਦਾ ਕੀ ਲਿਆਂਦਾ, ਕਹਿੰਦਾ ਸਲੇਬ ਕਿੱਡ ਬਾਰੇ ਤਾਂ ਮੈਂ ਕਹਿੰਦਾ ਤੈਨੂੰ ਪਹਿਲੇ ਦਾ ਤਾ। ਬਾਈ ਜੀ ਉਸ ਔਰਤ ਕਾ ਬੱਚਾ ਇਹਨਾਂ ਨੇ ਉਠਾਇਆ ਹੈ, ਇਹਨਾਂ ਨੇ ਕਹਿੰਦਾ ਤੁਹਾਨੂੰ ਦੱਸਿਆ ਸੀ ਨਾ ਉਹ ਵੇਚੀ ਬਾਰੇ, ਬਾਈ ਉਹ ਕਲੀਆ ਜਿਹਾ ਨਹੀਂ ਸੀਗਾ ਜਿਹੜਾ, ਉਹਦੀਆਂ ਚੱਕਰ ਪੈਣ ਡਏ ਆ। ਹਏ ਕਹਿੰਦਾ ਉਹ ਲੱਭਦਾ ਨਹੀਂ ਕਿੱਥੇ ਗਿਆ, ਕਹਿੰਦਾ ਹੁਣ ਆਪਾਂ ਕੀ ਕਰਨਾ। ਕਹਿੰਦਾ ਮੈਂ ਬੌਸ ਕੋਲੋਂ ਲੈਟਰ ਲੈ ਕੇ ਆਉਂਦੀ, ਕਹਿੰਦਾ ਯੂ ਆਰ ਵੇਸਟਿੰਗ ਮਾਈ ਟਾਈਮ, ਕਹਿੰਦਾ ਕਮ ਬੈਕ ਵੀ ਗਾਟ ਏ ਨੇਮ। ਚਲੋ ਚਲੋ ਪਿੱਕ ਪੋਕਟ ਦਾ ਸੋਲਜਰ, ਯਾਰ ਪਿੱਕ ਪੋਕਟ ਦਾ ਸੋਲਜਰ। ਬਾਬੇ ਵੀ ਮਾੜੀ ਹਾ, ਉਹ ਭਰਾਵਾ ਬਾਬੇ ਮੈਨੂੰ ਹੁਣ ਇਹ ਨਹੀਂ ਪਤਾ, ਜੇ ਨਹੀਂ ਮੈਨੂੰ ਦੇਖ ਲਿਆ ਕਿਤੇ ਉਹੀ ਕੰਮ ਨਾ ਹੋ ਜਾਵੇ, ਨਹੀਂ ਤਾਂ ਊਂ ਤਾਂ ਮੈਂ ਸਾਲਾ ਮਾਰ ਕੇ ਵੀ ਉਹਦੀ ਹਿੱਕ ਪਾੜ ਕੇ ਵੀ ਚੱਕ, ਉਹਦੀ ਹਿੱਕ ਪਾੜ ਕੇ ਵੀ ਸਮਾਨ ਚੱਕ ਲਿਆ ਮੈਂ ਉਹਦੀ ਤਾਂ, ਮੈਂ ਇਹਨੂੰ ਪਿੱਛੋਂ ਜਾਂਦੇ ਨੂੰ ਚੱਕ ਲਵਾਂ। ਬਾਈ ਜੀ ਕਿਆ ਜੇ ਤੋ ਲਾਈਫ ਹੋ ਗਈ ਜਿੰਗਲ ਵਾਲਾ, ਭੱਜ ਵਸੀਮ ਭੱਜ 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 ਇਹਨਾਂ ਦੀ ਭੈਣ। ਬਾਬੇ ਮੈਂ ਨਹੀਂ ਚਾਹੁੰਦਾ ਕਿ ਮੈਂ ਉਹਨਾਂ ਨਾਲ ਲੜਾਂ ਅਤੇ ਮੇਰਾ ਮਿਸ਼ਨ ਖਰਾਬ ਹੋ ਜਾਵੇ। ਗੱਲ ਸਿਆਣੀ ਨਾ ਲਿਓ ਵੀ ਬਾਬੇ, ਆਪਾਂ ਹਾਰਬਰ ਸਪਾਈ ਵਾਲਾ ਵੀ ਸਮਾਨ ਚੱਕ ਲਿਆਂਦਾ, ਉਹ ਮੋਟੇ ਦੀ ਮਾੜੀ ਕੱਟੀ ਨੂੰ ਪਤਾ ਹੀ ਨਹੀਂ ਲੱਗਾ ਸਾਲੇ ਨੂੰ ਖਾਣ 'ਤੇ ਜ਼ੋਰ ਰਹੇ ਤਾਂ ਥੋੜ੍ਹਾ ਤਾਂ ਹੀ ਆ, ਮੇਰੇ ਸਾਲੇ ਦਾ ਪਿੱਛੇ ਪਜਾਮੇ ਦੇ ਵਿੱਚ ਹੀ ਖਾਣ ਵਾਲਾ ਸਮਾਨ ਪਾ ਕੇ ਫਿਰਦਾ ਹੋਣਾ, ਤਾਂ ਹੀ ਨਹੀਂ ਪਤਾ ਲੱਗਾ। ਹੁਣ ਵੀ ਆਪਾਂ ਕਰਨਾ ਸਪੀਕ ਟੂ ਅਲੀ, ਸਪੀਕ ਟੂ ਅਲੀ, ਯਾ ਅਲੀ ਯਾ ਅਲੀ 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 ਅਲੀ। ਬਾਈ ਜੀ ਉਹ ਮੈਨੂੰ ਬੰਦਾ ਠੀਕ ਜਿਹਾ ਨਹੀਂ ਲੱਗਦਾ, ਉਹਨੇ ਮੇਰੇ ਖਿਲਾਫਤ ਕੀਤੀ ਆ, ਮੈਂ ਇਹਦਾ ਵੀ ਕਿਸੇ ਦਿਨ ਭੋਬਾ ਪਾੜ ਦੇਣਾ, ਮੈਂ ਤੁਹਾਨੂੰ ਦੱਸ ਦੇਵਾਂ ਤੁਹਾਨੂੰ। ਉਹ ਚੱਲੋ ਚੱਲ ਛੇਤੀ ਪੱਛ ਛੇਤੀ ਪੱਛ ਛੇਤੀ ਪੱਛ। ਹਾਂ ਵੀ ਅਲੀ ਅਲੀ ਕੋਲ ਆ ਗਏ ਹਾਂ। ਉਹ ਮਾਰਤਾ ਮਾਰਤਾ ਸਾਲੇ ਨੇ, ਮੈਂ ਕਿਹਾ ਤੂੰ ਕੀ ਕੀਤਾ? ਕਹਿੰਦਾ ਮੈਨੂੰ ਜੋ ਕਰਨਾ ਸੀਗਾ, ਕਹਿੰਦਾ ਮੈਂ ਕਿਹਾ ਆਹ ਤੇਰੀ ਫਰੀਡਮ ਹੈ, ਇੱਦਾਂ ਫਰੀਬਟ ਲੈਣੀ ਆ। ਕਹਿੰਦਾ ਮੈਂ ਕ੍ਰੀਡ ਨੂੰ ਫੋਲੋ ਨਹੀਂ ਕਰਦਾ, ਕਹਿੰਦਾ ਨਾ ਮੈਂ ਕੋਈ ਹਿਡਨ ਬੰਨ ਵਾਲਿਆਂ ਨੂੰ ਦੇਣਾ, ਕਹਿੰਦਾ ਦਿਸ ਇਜ਼ ਅ ਪ੍ਰਾਈਸ ਆਫ ਵਾਰ। ਮੈਂ ਕਿਹਾ ਵੇਚੀ ਨੇ ਤੇਰੀ ਗੱਲ ਨਹੀਂ ਮੰਨਣੀ, ਕਹਿੰਦਾ ਵੇਚੀ ਦਾ ਅਸੀਂ ਢੂਹਾ ਨਹੀਂ ਮਾਰਦੇ, ਕਹਿੰਦਾ ਉਹ ਪਾਰਟੀ ਆ, ਕਹਿੰਦਾ ਉਹ ਆਪਣਾ ਕੰਮ ਕਰਦਾ, ਕਹਿੰਦਾ ਮੈਂ ਆਪਣਾ ਕੰਮ ਕਰਦਾ, ਕਹਿੰਦਾ ਤੈਨੂੰ ਕੀ ਲੱਭਿਆ? ਮੈਂ ਕਿਹਾ ਸਲੇਬ ਜਿਹੜੇ ਆ ਨਾ ਉਹ ਡੋਗਨ ਬਿਨ ਅਰਸਨ ਲੈ ਕੇ ਚੱਕੇ ਆ ਉੱਥੇ, ਪਤਾ ਨਹੀਂ ਕੀ ਆ ਇਹ। ਮੈਂ ਕੋਈ ਵੱਡਾ ਹੋਣ ਡਾ, ਕਹਿੰਦਾ ਮੈਂ ਕਿਹਾ ਮੈਨੂੰ ਨਹੀਂ ਕੁਛ ਪਤਾ। ਹਾਂ ਕਹਿੰਦਾ ਮੈਨੂੰ ਪਤਾ ਆ, ਕਹਿੰਦਾ ਜਦ ਮੈਂ ਇਹਨੂੰ ਇੰਟੈਰੋਗੇਟ ਕਰਦਾ ਸੀ ਨਾ ਇਹਨੇ ਦੱਸਿਆ ਕਿ ਸਾਡਾ ਬਾਬੇ ਇਹਨੇ ਬੰਦਾ ਮਾਰਤਾ। ਮੈਂ ਕਿਹਾ ਉਹ ਵੇਚੀ ਨੂੰ ਵੀ ਲੱਭਦੇ ਆ ਸਾਲਿਆ। ਕਹਿੰਦਾ ਮੇਰੇ ਬੰਦੇ ਛੜਾ, ਕਹਿੰਦਾ ਮੈਂ ਅਟੈਕ ਦੀ ਤਿਆਰੀ ਕਰਦਾ ਬਿੱਲਾ 'ਤੇ, ਕਹਿੰਦਾ ਮੀਟ ਮੀਨੀਅਰ ਫਾਰਮ, ਕਹਿੰਦਾ ਮੈਨੂੰ ਫਾਰਮ ਦੇ ਕੋਲ ਮੇਰੀ ਬੈਨ ਜੁੱਡਾ ਨਾ ਤੇਰੀ ਭੈਣ ਨੂੰ। ਬਾਈ ਜੀ ਮੈਨੂੰ ਸਰਦਾਰ ਸਾਹਿਬ ਨੂੰ ਹੁਕਮ ਦਿੰਦਾ ਇਹਦੇ, ਮੈਂ ਦੇਖੋ ਦਾੜੀ ਪਾਟਦਾ ਨਹੀਂ ਸਾਲੇ ਦੀ, ਮੈਂ ਠੁੱਡ ਮਾਰਨੀ ਸਾਲੇ ਦੇ, ਬੜੇ ਬਦਤਮੀਜ਼ ਜਿਹਾ ਬੰਦਾ ਯਾਰ। ਲੈ ਵੀ ਮਿੱਤਰਾ ਹੁਣ ਹੁਣ ਨਾ ਹੁਣ ਦੇਖਿਓ ਮੈਨੂੰ ਨਾ ਥੋੜ੍ਹਾ ਜਿਹਾ ਬਾਬੇ ਫਾਈਟਿੰਗ ਦੀ ਮੁਸਕਾ ਆ ਰਹੀ ਹੈ, ਬਸ ਦੇਖੀ ਚੱਲਿਓ ਹੁਣ ਪਟਾਕਾ। ਯਾਰ ਮੈਨੂੰ ਸਮਝ ਨਹੀਂ ਲੱਗਦੀ ਸਾਲੀ ਸਟੋਰੀ ਜਾਈ ਕਿੱਧਰ ਨੂੰ ਜਾਂਦੀ ਆ, ਕਦੇ ਤਾਂ ਜੀ ਇਹ ਮਸ਼ੀਨਾਂ ਫੜ ਲਈਆਂ। ਮੈਨੂੰ ਲੱਗਦਾ ਸਟੋਰੀ ਕਿਸੇ ਖਰੇ ਬੰਦੇ ਨੇ ਨਹੀਂ ਲਿਖੀ, ਅੱਗੇ ਤੋਂ ਮੇਰੇ ਤੋਂ ਲਿਖਾਇਓ ਸਟੋਰੀ। ਬਾਈ ਜੀ ਹੋਰਰ ਗੇਮਾਂ ਦੀ ਅਤੇ ਇੱਦਾਂ ਦੀਆਂ ਗੇਮਾਂ ਦੀ ਸਟੋਰੀ ਮੇਰੇ ਤੋਂ ਲਿਖਵਾਇਆ ਕਰੋ, ਹੋਰਰ ਗੇਮਾਂ 'ਚ ਬਾਈ ਡਰਾਉਂਦੇ ਨਹੀਂ।
मेरे साले दी ना एक बारी बॉलीवुड दी फिल्म वांगू बपाशा बासू वाली मर तरा कड्डो तां सही साले माड़ा मोटा लै भी ओ खड़े आ बंदे लै भी मित्रा हुण आपां आ गए आ बैक टू स्टेल्थ मोड। मैं भी थोड़ी जी इंग्लिश बोलिया करा मुंडे यार कहिंदे प्रभावित बहुत हुंदे आ इंग्लिश तों। ओ एक मिनट मैं स्किल पॉइंट चैक कर लवां जे बाबे ओ बाजबूज वाला खोली जावे ईगल सेंस एक नाल बाबे कुछ नहीं होना एयर स्ट्राइक एयर स्ट्राइक मैं करदा तां है नहीं ना ही मैनू लोड़ है आ की आ पिक पॉकेट मास्टर इन किदू ईगल सेंस ई आ ठीक आ क्योंकि यार हजे मैं एयर स्ट्राइक करदा ही नहीं स्लो मोशन च पर की पता करनी पै जावे चल टूआ मार तू हजे देखदे आ आ ले चक बाबे इन्हें इदा ने इन्हें बंदे निशानी बहुत छेती ला देनी आ ओह कोई मात्र जेल च आ ओ बस चार क बंदे ही आ बाबे इन्ने थोड़े बंदे यार थोड़े बंदे लै यार उधर चेस्ट पई आ मेरा दिल जहा ललचा गया चेस्ट देख के मैं एक मिनट चेस्ट चक लिया मैं लड़ाइया लड़ाइया कढ़ाइया च रखिया कुछ नहीं मैनू तुसीं दसो लड़ाइया कढ़ाइया च कुछ नहीं रखिया हाँ भी काका परे हो जा बाबे उहदा तां पित्ता पाड़ता ओही तां अंडे पुट ओ चल तीन तीन ओह पंभीरियां जिहियां मिल गईयां लो भी मित्र हुण तैयार है मैं कहना यार लुक लुक के की वार करना मर जा उन्हां नाल खुले दिल नाल लड़ा तां सही भी बस दे दे को समान हैगा तेरे को बहुत बहुत धन्यवाद यार खुले दिल नाल लड़दा की एमी यार लुक लुक के एमी लड़ी जाना थोड़ा फाइट फूट चो नज़ारा तां आवे कहिंदा हैलो मोटे मोटे ना मैं बाद च लड़दा मर जा इधर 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 निपटारा कर लवा मोटे छड आ जा मोटे ना यार लंड दा नजारा तां ताही आ माड़ा मोटा ओ तेरी भैन नू पीछे से हमला नहीं करते कहंदा कुंडियां दे सिंग फस पए यार क्या साले यार माड़ा ओ तेरी भैन नू बाबे माड़े नारियल वांगू पाड़ता इहनू तां साले नू यार नहीं यार कोई साले फाइट तगड़ी दो तो सही कोई माड़ी मोटी यार ओ परावा ठीक है पैरी ना पै जाओ नहीं डेड चलो हुण भज्जो साले इत्थों ओ तेरी भैन नू ओ सालिया तू बंदियां ते चढ़ पिया ओ बड़ा आराम दा सी यार ले दस आ भी खोल दिंदे आ की पता किसे दी आत्मा उत्मा ही होवे इहदे विच यार हुण के इहनू यार सही गल आ खुले ओ तेरी भैन नू बाबे मैनू गुस्सा आ गया इहने साले ने मेरे बई जी जानवर ते मारिया किद्दां देखी चल हुण बणदा देखियो की आ ओ चल ओए साले मैं उहनू मार के आना उहदी मां नू उहदी नू तू साले मारिया किद्दां मेरे जानवर दे ओए कुत्ती दे बच्चिया तैनू अकल है नहीं तैनू ओए लड़ लो यार कोई तां लड़ लो मर जा चंगी तरह मेरे नाल आ जा चक साले सीधा ही कोठे तों थल्ले यार कोई तां फाइट दो बाबे लै साली गेम मोरे ते मोरे हार्ड होनी चाहीदी है तां मोरे ते मोरे सस्ती हो गई चक सालिया तू भी ओ दे मोटा बाबे देखिया खली वांगू मोटा भी पैरां तों बहुत कमजोर आ चक साले दी हिक्की पाड़ती बाबे पिया पिया ही मारता आ जाओ साले ओ कल्ले कल्ले आउणा किद्दां आउणा चक ओ तेरी भैन नू दो बार छे मारे सालिया तेनू अकल है नहीं तेनू ओ बाबे तू तीर मारदा साले ने मेरा एंगल हलाता ओ बहुत जोर ना मारी तू भी आ जा कोई फाइट दा दो यार कोई मारो मूरो दा सही मैनू ओ तेरी मां नू तेरी नू सालिया लुक लुक तीर मारदा ओए ओए तेरी भैन नू जहरीले भाई जी हरे मूलियां वाले तीर मारे साले ने मेरे पुत तेनू तां देखी ओए ओए ओ बाबे ए तूने क्या कर डाला भाई जी उहदा तां शिकलला हलाता ओ कोई तां साले मैनू तकड़ी तुकड़ी फाइट दे दो किवें साले मरे पए ओ पिया उपर मैं कहना बंदा चक चक माल चक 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 माल चक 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 भाई जी इत्थों चेस्ट चुस्ट मिल जाए बस मैनू ओ पूरियां गरारियां मिल जाण ना फिर देखियो भाई जी मोटे ते जिहड़ा उहने आर्मर वाला
2-5 ਫੇਰ ਰਹਿ ਗਈਆਂ। ਉਹ ਇੱਕ ਬੰਦਾ ਖੜਾ ਰਹਿ ਗਿਆ, ਹਾਂ ਵੀ ਛੋਟੂ ਚੱਕ ਫਰੀ ਕਰਤਾ ਬਾਬੇ ਪ੍ਰਿਜਨਰ ਦਾ ਕੰਡਾ ਕੱਢਤਾ। ਮੈਂ ਕਿਹਾ ਤੇਰੀ ਮੰਮੀ ਬ੍ਰੇਕ ਦੀ, ਕਹਿੰਦਾ ਮੈਂ ਨਹੀਂ ਮੰਮੀ ਕੋਲ ਜਾਣਾ, ਕਹਿੰਦਾ ਨਹੀਂ ਮੇਰੇ ਪਾਪੇ ਨੂੰ ਮਾਰਿਆ, ਕਹਿੰਦਾ ਮੈਂ ਵੀ ਇਹਨਾਂ ਨੂੰ ਮਾਰੂੰਗਾ। ਮੈਂ ਕਿਹਾ ਤੂੰ ਬਰੇਵ ਆ ਮਿੱਤਰਾ, ਮੈਂ ਕਿਹਾ ਚੱਲ ਠੀਕ ਆ ਫਿਰ ਅਲੀ ਨੂੰ ਜਾ ਕੇ ਮਿਲ ਫਾਰਮ ਦੇ ਬਾਹਰ। ਬਾਬੇ ਰੈਬਲ, ਜਾਣੀ ਕਿ ਰੈਬਲ ਉਹ ਹੁੰਦੇ ਆ, ਕੌਣ ਹੁੰਦੇ ਆ ਜਿਹੜੇ ਬਾਬੇ ਇੱਧਰ ਸਾਲਿਆ ਬੰਦਾ ਖੜਾ ਹੋਣਾ, ਤੇਰੀ ਮਾਂ ਨੂੰ ਤੇਰੀ ਬਾਬੇ ਯਾਰ ਚਪੇੜ ਵਾਲਾ ਚਾਹੀਦਾ ਸੀ, ਉਹਦਾ ਵੱਟ ਕੇ ਮਾਰੇ ਭੜਕ ਦੇਣੀ ਏਦਾਂ। ਕਹਿੰਦੇ ਲੈ ਵੀ ਰੀਪ ਗਰੁੱਪ ਵਿਦ ਅਲੀ, ਮੈਂ ਘੋੜਾ ਸਾਦ ਲਵਾਂ ਇੱਕ ਵਾਰੀ ਮੜ ਜਾ ਮੈਨੂੰ ਘੋੜਾਊ ਘੋੜਾ ਜੀ ਜ਼ੋਰ ਨਾਲ ਸੀਟੀ ਮਾਰਦਾ ਲੈ ਘੋੜਾ। ਉਹਦੇ ਭੱਜਾ ਆਉਂਦਾ, ਉਹਦੇ ਭੱਜਾ ਆਉਂਦਾ, ਮੈਨੂੰ ਦਿਸ ਗਿਆ ਉਹ ਇੱਧਰ ਆ ਮੈਂ। ਉਹ ਤਾਂ ਖੱਚਰ ਖੁੱਚਰ ਆ ਸਾਲਾ, ਉਹ ਬੀਬੀ ਤੁਹਾਡੇ ਕੋਲ ਕੋਈ ਸਮਾਨ ਸਮੂਨ ਹੈਗਾ ਲੁੱਟਣ ਨੂੰ, ਇੱਦਾਂ ਦਾ ਨਾ ਕਰੋ, ਕੋਈ 10-20 ਰੁਪਈਏ ਰੱਖਿਆ ਹੀ ਕਰੋ। ਬਾਈ ਜੀ ਦੇਖ ਬੰਦਰ ਕੀ ਤਰ੍ਹਾਂ ਗਲਾਟੀ ਮਾਰਤ, ਜਾਰਤ ਹੈ ਗੱਭਰੂ। ਚੱਕ ਲੈ ਵੀ ਬਾਬੇ ਬਸੀਮ ਦੇ ਬੰਦੇ ਇਕੱਠੇ ਹੋ, ਕਹਿੰਦੇ ਗੋਡ ਇਜ਼ ਗ੍ਰੇਟ, ਗੋਡ ਇਜ਼ ਗ੍ਰੇਟ, ਬਿੱਡੋ ਦਾ ਸਨ, ਬਿੱਡੋ ਦਾ ਸਨ, ਕਹਿੰਦਾ ਗੋਡ ਇਜ਼ ਗ੍ਰੇਟ, ਗੋਡ ਇਜ਼ ਗ੍ਰੇਟ। ਹਾਂਜੀ, ਕਹਿੰਦਾ ਸਾਰੇ ਇੱਥੇ ਆ ਗਏ। ਮੈਂ ਕਿਹਾ ਦੋਦਰ ਵਿਲ ਅਸਾਂ ਡਾਈ ਨਾਓ, ਕਹਿੰਦਾ ਵੀ, ਕਹਿੰਦਾ ਮੈਂ ਤੇਰੀ ਉਡੀਕ ਕਰਦਾ, ਲੈਟਸ ਬਿਗਿਨ ਦਾ ਅਸੋਲਟ। ਬਾਬੇ ਲੜਾਈ ਲਈ ਤਾਂ ਆਪਾਂ ਤਿਆਰ ਹੀ ਰਹਿੰਦੇ, ਕਹਿੰਦਾ ਕਾਰਤੂਸ ਤੇ ਕਲੇਸ਼ ਦੇ ਦੀ ਜਦੋਂ ਮਰਜ਼ੀ ਭੱਜ ਭੱਜ ਪੈਣੇ ਨਹੀਂ ਰਾਹ ਕਰਦੇ। ਬਾਬੇ ਮੁੰਡੇ ਹੋਗਾ ਤੱਤੇ, ਮੈਂ ਸਾਲੇ ਘੋੜੇ ਤੇ ਆਉਣਾ, ਉਹ ਮੇਰੇ ਠੁੱਡ ਮਾਰੀ ਲੈ। ਬਾਬੇ ਗੁੱਸੇ ਤੇ ਜਾਂਦੇ, ਕਹਿੰਦਾ ਜਿਨ੍ਹਾਂ ਨੇ ਸਾਡੇ ਭੈਣਾਂ ਭਰਾਵਾਂ ਤੇ ਹਮਲਾ ਕੀਤਾ, ਸਾਡੀ ਰੋਟੀ ਕੋਈ, ਸਾਡੇ ਤੋਂ ਵਿਆਜ ਖਰੀਦਿਆ, ਕਹਿੰਦੇ ਉਹਨਾਂ ਦਾ ਭੋਬਾ ਚਿੱਤ ਕਰ ਦਿਆਂਗੇ। ਹੂ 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 ਸਾਲੇ ਮੇਰੇ ਪਿੱਛੇ ਆਓ ਤਾਂ ਮੈਂ ਮੋਰੇ ਘੋੜੇ ਤੇ ਜਾਂਦਾ। ਹੂ ਹੂ ਲੈ ਵੀ ਮਿੱਤਰੋ ਪੂਰੇ ਗੁੱਸੇ ਦੇ ਵਿੱਚ, ਕਹਿੰਦੇ ਪਾ ਕੇ ਪਜਾਮੇ ਹਰੇ ਖੱਟੇ ਪੀਲੇ ਰੰਗ ਦੇ, ਬਾਜੀ ਹਥਿਆਰ ਚੱਕ ਲਿਆ, ਕਿਸੇ ਨੇ ਤੀਰ ਚੱਕ ਲਿਆ, ਕਿਸੇ ਨੇ ਛੋਰਾ ਚੱਕ ਲਿਆ। ਕਹਿੰਦੇ ਬਾਈ ਜੀ ਅਲੀ ਦੇ ਪਿੱਛੇ ਪਿੱਛੇ ਤੁਰਿਓ, ਕਹਿੰਦੇ ਕਿਲਾ ਅੱਜ ਢਾਈ ਦੇਣਾ, ਕਿਲਾ ਛੱਡਣਾ ਨਹੀਂ। ਬਾਈ ਜੀ ਮੈਨੂੰ ਲੱਗਦਾ ਪੂਰਾ ਹੱਲਾ ਬੋਲਣ ਜਾ ਰਿਹਾ, ਬਾਈ ਜੀ ਇਹਦਾ ਲੜਾਈ ਨਾ, ਮੈਂ ਕਿਹਾ ਚੱਕਰਵਰਤੀ ਸਮਰਾਟ ਨਾਲੋਂ ਵੀ ਲੜਾਈ ਵੱਧ ਹੋ ਜਾਣੀ ਆ, ਪਰ ਇਹ ਨਹੀਂ ਜਾਣਾ ਪਤਾ ਨਹੀਂ ਕਿੱਥੇ ਨੂੰ ਆ। ਬਾਈ ਜੀ ਪੂਰੇ ਗੁੱਸੇ ਦੇ ਵਿੱਚ, ਬਾਈ ਜੀ ਮੈਂ ਕਿਤੇ ਥੋੜੀ ਪਾਣ ਨੂੰ ਮੈਨੂੰ ਫੂਡ ਮਿਲ ਗਿਆ, ਮੈਂ ਬਾਈ ਜੀ ਮਾੜਾ ਮੋਟਾ ਪੱਤਾ ਛੱਤਾ ਖਾ ਲਵਾਂ ਹੋਰ ਨਾ। ਲੈ ਵੀ ਮੇਰੇ ਪੀਰੋ, ਉਹ ਪੈ ਪੈ ਟੁੱਟ ਕੇ, ਉਹ ਲੈ ਕਹਿੰਦੇ ਦੂਧ ਮੰਗੋਗੇ ਖੀਰ ਦੇਂਗੇ, ਪਾਕਿਸਤਾਨ ਮੰਗੋਗੇ ਕਸ਼ਮੀਰ ਦੇਂਗੇ, ਤੁਹਾਡੀ ਭੈਣ ਨੂੰ ਲੈ ਉਹ ਚੜ ਪੈ ਓਏ। ਕਹਿੰਦੇ ਕਿਲ ਡੋਗਨ ਐਂਡ ਹਿਸ ਗਾਰਡ, ਚਲੋ ਚਲੋ ਮੁੰਡਿਓ ਚਲੋ ਸਾਲਿਓ ਚਲੋ, ਉਹ ਤੇਰੀ ਭੈਣ ਨੂੰ ਮੇਰੇ ਤੀਰ ਕਿਹਨੇ ਮਾਰਿਆ। ਬਾਬੇ ਮੈਂ ਵੀ ਫਾਈਟ ਕਰਾਂ ਮਾੜ ਜੀ ਵਿੱਚ ਜਾ ਕੇ, ਟੈਂ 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 ਬਾਬੇ ਆ ਤਾਂ ਅਵੈਂਜਰ, ਉਹ ਤੁਹਾਡੀ ਭੈਣ ਨੂੰ ਮੇਰੇ ਕਿਹਨੇ ਮਾਰਿਆ ਸਾਲਿਓ। ਮੈਂ ਬਾਬੇ ਮੋਟੇ ਨਾਲ ਚੱਕ ਮੋਟਾ ਮਾਰਤਾ ਬਾਬੇ ਆਪਾਂ, ਉਹ ਤੇਰੀ ਭੈਣ ਨੂੰ ਮੈਂ ਐਵੇਂ ਫਰੀ ਦੇ ਮੁੱਕੇ ਖਾ ਲੈ, ਇੰਨੇ ਬੰਦੇ ਦਾ ਸਾਲੇ ਮੈਂ ਇਕੱਲੇ ਨੇ ਮਾਰ ਦੇਣੇ ਸੀਗੇ। ਉਹ ਲੈ ਬਾਬੇ ਜਾਣ ਕੇ ਪੂਰਾ ਕੈਪਟਨ ਅਮਰੀਕਾ ਵਾਲਾ ਸੀਨ ਹੋਇਆ ਪਿਆ। ਉਹ ਆ ਜਾਓ ਸਾਲ, ਉਹ ਤੇਰੀ ਭੈਣ ਨੂੰ ਬਰਛ ਹੁਣ ਮਾਰ ਸਾਲੇ। ਉਹ ਤਿੰਨ ਤਿੰਨ ਪੈ ਗਿਆ ਜੱਟ ਨੂੰ ਇਕੱਲੇ ਨੂੰ, ਉਹ ਕਹਿੰਦੇ ਜੱਟ ਨੇ ਘੁਮਾਈ ਤਲਵਾਰ, ਇੱਕ ਦੇ ਤਾਂ ਹਿੱਕ ਤੇ ਗੜਤੀ, ਉਹ ਇੱਕ ਮਾਰਿਆ ਬਾਕੀ ਭੱਜਦੇ ਹੋਏ ਬਾਬੇ ਟੱਟੀਆਂ ਲੱਗ ਗਈਆਂ ਬਾਕੀ ਸਾਰਿਆਂ ਨੂੰ ਤਾਂ। ਉਹ ਕਹਿੰਦੇ ਬੱਖੀ ਪਾਰਤੀ, ਉਹ ਕਹਿੰਦੇ ਬੱਖੀ ਪਾਰਤੀ ਹੈ ਕੀ ਛੁਰੇ ਦੇ ਨਾਲ, ਉਹ ਇਹਨੂੰ ਮਾਰਨਾ ਸੀਗਾ। ਕਲੈਕਟ ਡੋਗਨ, ਆਈ ਵਾਂਟ ਫੁੱਲ ਰਿਪੋਰਟ ਆਫ ਯੋਰ, ਪਤਾ ਨਹੀਂ ਕੀ ਆ ਬਾਬੇ। ਲੈ ਵੀ ਕਹਿੰਦੇ ਇਸ ਵੇਲੇ ਬੰਦਿਆਂ ਦੇ ਢੇਰ ਲੱਗੇ ਪਏ ਆ, ਉਹ ਪਤਾ ਨਹੀਂ ਡੋਗਰ, ਓਏ ਮਾਰਦੇ ਹੁਣ ਸਾਲਿਆ। When word gets out to boss char bande marnu inne lae ta main kalle ne maar dene sige yaar duan bin arslan was oh kehnda jehda dogan bir oh vi order lenda kise to ohde upar oh club ya koi yaar bade haran te sare kise na kise to order hi lai jande saale koi mere to vi order le lo ਹਾਂ ਕਹਿੰਦਾ ਉਹਨਾਂ ਦਾ ਕੋਡ ਨੇਮ ਆ ਅਲ ਰੁਖ ਐਂਡ ਅਲ ਅਸੀਮਾ ਓਨਲੀ ਆਰਡਰ, ਜਿਹੜੇ ਆਰਡਰ ਆ ਬਾਈ ਜੀ ਸੋਨੇ ਦੇ ਮਕੋਟੇ ਵਾਲੇ ਬੱਬੇ, ਉਹ ਬੰਦੇ ਉਹਨੂੰ ਆਰਡਰ ਦੇ ਰਿਹਾ ਯਾਰ। ਮੈਂ ਕਿਹਾ ਕਲੱਬ 'ਚ ਜਾਂਦਾ ਮੈਂ ਤੈਨੂੰ ਫਿਰ ਉੱਥੇ ਦੱਸ ਕੇ, ਕਹਿੰਦਾ ਵਿਸ਼ ਯੂ ਲੱਕ, ਕਹਿੰਦਾ ਆਈ ਮਸਟ ਰਿਟਰਨ ਐਂਡ ਵੇਟ ਫਾਰ ਬੇਛੀ। ਲੈ ਬਾਬੇ ਚਾਰ ਬਦਲ, ਆਹ ਤਾਂ ਕੋਈ ਯਾਰ ਐਨ ਤਕੜਾ ਜਿਹਾ ਹੱਲਾ ਵੀ ਨਹੀਂ ਬੋਲਿਆ। ਦੇਰ ਆਰ ਥਿੰਗਸ ਵੀ ਕੈਨਟ ਹਾਈਡ ਫਰਮ ਇਫ ਵੀ ਆਰ ਟੂ ਬੀ ਥਰੂਲੀ ਫਰੀ। ਆਈ ਸ਼ੁੱਡ ਗੋ ਟੂ ਦੀ ਆਫੀਸਰਸ ਕਲੱਬ। ਲਓ ਵੀ ਮਿੱਤਰੋ, ਕਹਿੰਦੇ ਹੁਣ ਆਫੀਸਰ ਕਲੱਬ ਡੋਗਨ, ਯਾਰ ਕੋਈ ਗੇਮ ਦੀ ਡਿਫਿਕਲਟੀ ਡਿਫਿਕਲਟੀ ਵਧਾਓ ਸਾਲਿਓ, ਹੁਣ ਮੈਂ ਕਿੱਥੇ ਜਾਣਾ। ਉਹ ਐਡੀ ਦੂਰ ਫਾਈਂਡ ਦਾ ਆਰਡਰ ਮੈਂਬਰ ਐਟ ਕਲੱਬ, ਉਹ ਬਾਬੇ ਆਰਡਰ ਮੈਂਬਰ ਸੁਣਿਆ ਤੁਸੀਂ, ਆਰਡਰ ਮੈਂਬਰ ਇੱਥੇ ਜਾਣਾ, ਇੱਥੇ ਹੋ ਜਾਣੀ ਤੇਰੀ ਮਾਂ ਨੂੰ ਤੇਰੀ ਨੂੰ ਫਾਸਟ ਟਰੈਵਲ ਨਹੀਂ ਹੁੰਦਾ ਯਾਰ, ਐਡੀ ਦੂਰ ਹੁਣ ਮੈਂ ਭੱਜ ਭੁੱਜ ਕੇ ਨਹੀਂ ਜਾਂਦਾ, ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸ ਦਿੰਦਾ ਹਾਂ। ਚੱਲ ਜਮਾ ਉਹ ਯਾਰ, ਇੱਥੇ ਚਿੜੀ ਜਿਹੀ ਦੇ ਵੀ ਨਹੀਂ ਜਾ ਹੁੰਦਾ, ਇੱਥੇ ਤਾਂ ਜਾ ਇੱਥੇ ਵੀ ਨਹੀਂ ਫਾਸਟ ਟਰੈਵਲ ਕਰ ਹੁੰਦਾ, ਜਾ ਯਾਰ
ਸਲਾਹ ਵੀ ਮਿੱਤਰੋ ਮੈਂ ਹੁਣ ਤੁਹਾਨੂੰ ਉੱਥੇ ਜਾ ਕੇ ਮਿਲਦਾ ਸਾਲਾ ਦੂਰੀ ਬਹੁਤ ਹੈ ਐਡੀ ਦੂਰ ਕਿਹੜਾ ਭੱਜ ਕੇ ਜਾਊਗਾ ਘੋੜੇ 'ਤੇ ਚੱਲਦੇ ਹਾਂ ਮਿਲਦੇ ਹਾਂ ਮਿੱਤਰੋ ਮੈਂ ਉੱਥੇ ਜਾ ਕੇ ਤੁਹਾਨੂੰ ਮਿਲਦਾ ਮੇਰੇ ਵੀਰੋ ਸਲਾਹ ਵੀ ਮਿੱਤਰੋ ਬਾਬੇ ਆਪਾਂ ਆ ਗਏ ਹਾਂ ਜਿੱਥੇ ਆਪਾਂ ਆਉਣਾ ਸੀਗਾ ਬਾਈ ਜੀ ਬਹੁਤ ਵੱਜ ਵੱਜ ਕੇ ਆਉਣਾ ਪਿਆ ਮੈਨੂੰ ਪਰ ਮੈਂ ਥੋੜ੍ਹਾ ਥੱਕ ਵੀ ਗਿਆ ਤਾਂ ਹੁਣ ਚੱਕਰ ਕਿਸ ਗੱਲ ਦਾ ਉਹ ਦੇ ਉਹਨਾਂ 'ਤੇ ਆਹ ਨਹੀਂ ਹਜੇ ਲੱਗਣਾ ਨਹੀਂ ਹਜੇ ਵੀ ਨਹੀਂ ਲੱਗਣਾ ਕਿਉਂਕਿ ਬਾਬੇ ਉਹ ਮੇਰੇ ਉਹ 'ਚ ਨਹੀਂ ਗਏ ਉਹ ਲੈ ਇੱਥੋਂ ਸਾਲੇ ਅੱਛਾ ਇੱਧਰੋਂ ਆ ਹੋ ਜਾਣਾ ਉਹ ਤੁਹਾਡੀ ਭੈਣ ਨੂੰ ਬਹੁਤ ਬੰਦੇ ਆ ਪਹਿਲਾਂ ਤਾਂ ਇਹਨੂੰ ਮਾਰਾਂ ਸਾਲੇ ਨੂੰ ਆ ਜਾ ਪੁੱਤ ਤੂੰ ਨਹੀਂ ਹੁਣ ਬਾਬੇ ਇੰਨੀ ਇੰਨੀ ਵਧੀਆ ਗੱਲ ਆ ਥੱਲੜਿਆਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਉੱਪਰ ਕੀ ਹੋਣ ਡਿਆ ਬਾਬੇ ਇੱਦਾਂ ਰੱਖਣਾ ਵੀ ਨਹੀਂ ਚਾਹੀਦਾ ਤੁਸੀਂ ਉੱਪਰਲਿਆਂ ਦਾ ਖਿਆਲ ਕੀ ਕਰਨਾ ਇਹ ਗੁਛਲੀਆਂ ਜਿਹੀਆਂ ਸਾਲੀਆਂ ਉਹ ਤੇਰੀ ਭੈਣ ਨੂੰ ਤੂੰ ਕਾਹਤੇ ਤੁਸੀਂ ਕਾਹਤੇ ਆ ਗਿਆ ਯਾਰ ਮੈਨੂੰ ਲੱਗਦਾ ਬਾਬੇ ਮੈਨੂੰ ਸਾਰੇ ਬੰਦੇ ਹੁਣੇ ਹੀ ਮਾਰਨੇ ਪੈਣੇ ਆ ਤੂੰ ਵੀ ਆ ਜਾ ਹੁਣ ਤੂੰ ਵੀ ਕਰ ਲੈ ਹਮਲਾ ਕਰ ਲੈ ਬਾਰ ਉਹ ਤੇਰੀ ਭੈਣ ਨੂੰ ਮੋਟਾ ਉਹ ਮੋਟੇ ਨੇ ਸਾਲੇ ਨੇ ਕਰਤਾ ਨਾ ਕੰਮ ਉਹੀ ਬਾਬੇ ਲੈ ਮੈਨੂੰ ਉਹੀ ਕੰਮ ਕਰਨਾ ਪਿਆ ਜਿਹਦੇ ਤੋਂ ਮੈਂ ਡਰਦਾ ਸੀਗਾ ਬਾਬੇ ਉਹ ਲੈ ਨੇਰੀਆਂ ਉਹ ਲੈ ਉਹ ਸਾਲੇ ਉਹ ਸਾਰੇ ਹੀ ਆ ਜਾਊਂਗੇ ਹੁਣ ਓਏ ਮਾਰ ਲਾ ਹੁਣ ਉਹ ਤੇਰੀ ਭੈਣ ਨੂੰ ਬਾਬੇ ਲੈ ਆ ਤਾਂ ਯਾਰ ਕੰਮ ਕੁਛ ਹੋਰ ਕਰਨਾ ਜੀ ਪਰ ਹੋਰ ਕੁਛ ਆਪਣੇ ਤੋਂ ਕੀ ਹੋਊਗਾ ਫੇਕ ਹੀ ਹੋਇਆ ਆਪਾਂ ਕਿਹੜਾ ਡਰਦੇ ਹਾਂ ਉਹ ਸਾਲਾ ਉੱਪਰੋਂ ਮੇਰੇ ਤੀਰ ਜਿਹਾ ਮਾਰੀ ਜਾਂਦਾ ਤੇਰੀ ਮਾਂ ਨੂੰ ਤੇਰੀ ਨੂੰ ਤੇਰੇ ਸਾਲਿਆ ਇਹਨਾਂ ਤੀਰਾਂ ਨਾਲ ਹੀ ਤੇਰੀ ਆਹ ਦੇਖ ਡਰ ਸਾਲਿਆ ਖੌਫ ਖਾ ਰੱਬ ਦਾ ਖੌਫ ਸਾਲਾ ਉੱਪਰੋਂ ਤੀਰ ਮਾਰੀ ਜਾਂਦਾ ਯਾਰ ਬਦਤਮੀਜ ਹੋ ਗਿਆ ਆ ਚੱਲ ਕੋਈ ਗੱਲ ਨਹੀਂ ਪਰ ਮਿੱਤਰੋ ਵਧੀਆ ਨਾ ਇੱਦਾਂ ਫਨ ਸ਼ਨ ਤਾਂ ਇੱਦਾਂ ਹੀ ਹੁੰਦਾ ਯਾਰ ਲੜਾਈ ਲੜੂਈ ਜਿਹੀ ਹੋਵੇ ਦੇਖ ਉਹਦਾ ਸਾਲੇ ਦਾ ਘੰਟ ਪਾੜਤਾ ਇੱਥੋਂ ਕੋਈ ਚੱਕਣ ਚੁੱਕਣ ਵਾਲਾ ਤਾਂ ਨਹੀਂ ਸਾਲੇ ਉਹ ਅਰਥੀਆਂ ਤੋਂ ਚੱਕ ਲੈਣ ਦਿਓ ਮੈਨੂੰ ਬਾਬੇ ਕੀ ਮੋਟਾ ਅਤੇ ਕੀ ਛੋਟਾ ਖਮੋਟਾ ਬਾਬੇ ਸਾਰੇ ਹੀ ਪੇੜ ਕੇ ਸਿੱਟ 'ਤੇ ਜੱਟ ਨੇ ਕਿਤੇ ਛੋਟੀ ਮੋਟੀ ਗੱਲ ਆ ਬਾ ਮੈਨੂੰ ਆ ਲੈਣ ਦੇ ਉੱਪਰ ਤੇਰੀ ਮਾਂ ਨੂੰ ਤੇਰੀ ਨੂੰ ਤੂੰ ਜ਼ਿਆਦਾ ਸਾਲਿਆ ਦੱਸਿਆ ਪਿਆ ਮੇਰੇ ਕੋਲੋਂ ਆ ਲੈਣ ਦੇ ਆ ਲੈਣ ਦੇ ਮੇਰੇ ਪੁੱਤ ਆ ਲੈਣ ਦੇ ਮੈਨੂੰ ਬਸ ਦੇਖੀ ਤੇਰਾ ਤਾਂ ਮੈਂ ਐਸਾ ਕਛਹਿਰਾ ਪਾੜਨਾ ਨਾ ਤੂੰ ਸਾਲਿਆ ਦੇਖਣ ਆਲਾ ਦੁਆਲਾ ਖੜ ਲਾ ਸਾਲਿਆ ਤੇਰੇ ਮੈਂ ਮਾਰਾਂ ਤੇਰੇ ਸਾਲਾ ਤੀਰ ਸਾਲਿਆ ਰਾਵਣ ਦੇ ਮੇਲੇ 'ਤੇ ਆਇਆ ਜਿਹੜਾ ਤੀਰ ਜਿਹਾ ਹਿਲਾਉਣਾ ਫਿਰਦਾ ਚੱਕ ਇਹਦਾ ਤਾਂ ਕਰਤਾ ਬਾਬੇ ਪਜਾਮਾ ਭਰਤਾ ਸਾਲੇ ਦਾ ਇਹਦਾ ਤਾਂ ਮੈਂ ਪਰ ਹੁਣ ਇੱਕ ਚੱਕਰ ਤਾਂ ਇਹ ਆ ਮੈਂ ਇੱਦਾਂ ਫਾਈਟਾਂ ਤਾਂ ਮਾਰੀ ਜਾਂਦਾ ਇਹਨਾਂ ਨਾ ਉਹ ਬਾਬੇ ਉਹ ਕਰਾਂ ਉਹ ਭਰਾ ਵਾ ਤੂੰ ਕੀ ਕਰੀ ਜਾਂਦਾ ਪੁੱਤ ਬਾਬੇ ਥੱਲੜੇ ਵਾਲਿਆਂ ਨੂੰ ਕੁਛ ਪਤਾ ਨਹੀਂ ਕਿ ਉਹਨਾਂ ਦਾ ਉਹ ਤੇਰੀ ਭੈਣ ਨੂੰ ਕੋਲ ਖੜ ਕੇ ਪੁਆਇੰਟ ਬਲੈਂਕ ਤੀਰ ਮਾਰ ਰਿਹਾ ਪੁਆਇੰਟ ਬਲੈਂਕ ਚੱਕ ਸਾਲਿਆ ਬਦਤਮੀਜ ਲੌਂਡਾ ਆਈ ਸੀ ਜੂ ਫੇਰ ਕੀ ਕਰ ਲੇਗਾ ਜੇ ਤੂੰ ਜੂ ਸੀਵੀ ਬਾਬੇ ਲੈ ਸਾਲਾ ਮਾਰ ਗਿਆ ਪਰ ਫੇਰ ਵੀ ਤੀਰ ਚੱਕ ਸਾਲ ਉਹ ਤੇਰੀ ਭੈਣ ਨੂੰ ਬਾਬੇ ਸਭ ਤੋਂ ਗੰਦਾ ਮਾਰਿਆ ਭਾਈ ਜੀ ਮੈਨੂੰ ਤਾਂ ਆਪ ਸਾਹ ਜਿਹਾ ਚਣੀ ਆਇਆ ਇੱਕ ਵਾਰੀ ਤਾਂ ਚੱਕ ਸਾਲਿਆ ਕਲਵਾ ਉਹ ਰੇ ਬਾਬੇ ਪੱਕਾ ਖੁੰਦਕ ਨਾ ਮਾਰ ਰਿਹਾ ਹੁਣ ਤੁਸੀਂ ਮੇਰੇ ਤੋਂ ਮੰਨੋ ਚਾਹੇ ਨਾ ਮੰਨੋ ਬਾਬੇ ਆਹ ਆਇਆ ਨਾ ਥੋੜ੍ਹਾ ਜਿਹਾ ਸਵਾਦ ਇਹਦੀ ਭੈਣ ਨੂੰ ਇਹਦੇ ਨੂੰ ਨਜ਼ਾਰਾ ਤਾਂ ਥੋੜ੍ਹਾ ਜਿਹਾ ਹੋਣ ਹੀ ਵੱਜਾ ਯਾਰ ਕੋਈ ਬਾਬਾ ਮਾੜਾ ਮੋਟਾ ਇਹੀ ਆ ਕੋਈ ਪਟਾਕਾ ਸ਼ਟਾਕਾ ਤਾਂ ਪੈਂਦਾ ਹੋਵੇ ਉਹਦੇ ਉੱਧਰ ਫਿਰਦੇ ਬੰਦੇ ਆ ਗਿਆ ਪੁੱਤ ਆ ਗਿਆ ਮੈਂ ਤੁਸੀਂ ਟੈਨਸ਼ਨ ਨਾ ਲਓ ਤੁਹਾਨੂੰ ਮਾਰਨ ਸਿੱਧੂ ਸਾਹਿਬ ਆਪ ਆਉਣਗੇ ਮੇਰੇ ਵੀਰੋ ਆਪ ਆਉਣਗੇ ਤੁਹਾਨੂੰ ਬਿਲਕੁਲ ਕਿਰਪਾਲਤਾ ਕਰਨ ਦੀ ਲੋੜ ਨਹੀਂ ਨਹੀਂ ਹੈ ਇੱਥੇ ਤੇਰੀ ਮਾਂ ਨੂੰ ਤੇਰਾ ਕੀ ਗਵਾਚ ਗਿਆ ਬੇ ਭਾਈ ਲੈ ਪੜਾ ਲਿਆ ਨਾ ਜੇ ਦੇਖੀਏ ਦੁਰਘਟਨਾ ਹੋ ਗਈ ਲਾਪਰਵਾਹੀ ਦਾ ਨਤੀਜਾ ਬਾਈ ਜੀ ਲਾਪਰਵਾਹੀ ਦਾ ਚੱਕ ਚਾਬੀ ਵੀ ਲੱਭ ਗਈ ਆਫਿਸਰ ਰੂਮ ਚਾਬੀ ਬਟ ਵੇਅਰ ਇਜ਼ ਆਫਿਸਰ ਰੂਮ ਸਾਲਾ ਮੈਂ ਹਜੇ ਆਫਿਸਰ ਰੂਮ ਲੱਭਿਆ ਨਹੀਂ ਬੰਦੇ ਉਹਦੇ ਸਾਰੇ ਹੀ ਮਾਰਤੇ ਆ ਇਨਕਿੱਦੂ ਭਾਜੀ ਹੁਣੀ ਲੱਭਣਗੇ ਚੱਲ ਯਾਰ ਜਿੱਥੇ ਵੀ ਹੋਵੇ ਸਾਨੂੰ ਕੀ ਆ ਆਪਾਂ ਤਾਂ ਬੰਦੇ ਮਾਰਨੇ ਆ ਮਾਰੀ ਜਾਣੇ ਕਿਉਂਕਿ ਯਾਰ ਫਾਈਟ ਦਾ ਹੀ ਤਾਂ ਨਜ਼ਾਰਾ ਦੇਖੋ ਐਂ ਸਲਾਈਡ ਕਰਕੇ ਓਹ ਮੈਂ ਕਿਹਾ ਅੱਤ ਕਰਾਤੀ ਹੁਣ ਦਰਵਾਜ਼ਾ ਵੀ ਦੇਖ ਲਈਏ ਕਿੱਥੇ ਆ ਆਹ ਤਾਂ ਦਰਵਾਜ਼ਾ ਹੈ ਨਹੀਂ ਬਾਬੇ ਬਾਹਰ ਹੀ ਕਿਸੇ ਦੇ ਦਰਾਮ ਦਰੂਮ ਪਏ ਆ ਆਹ ਕੀ ਆ
बाबे एक गल दसो, मैं ही ज्यादा फंटास्टिक प्लेयर हाँ कि इन्हों की बस हुई पई आ? नहीं मैं दसो, मैं कहना मैं ही ज्यादा फंटास्टिक प्लेयर हाँ, है ना? लै भी आ गया अंदर, चुब रखा गहरिया कहिंदा को ओह गल्लां बातां करदे आ। मेनू मारन तां कोई लठ लुठ घमाउण यार, कुछ माड़ी मोटी इह। बाबे यही दो बंदे आ जिहड़े गुलामां नूं चक के उहनां तों काम कराउंदे आ। मैं ऐसे गंदे आ बंदिआं दी तुहानूं गल ही नहीं दसणी यार, मैं अपने भरावां नूं कहते इहनां दीआं गल्लां दस्सां सा, पता नहीं की बोली जांदे आ की नहीं बोली जांदे। बाई जी मैं दसूं इहनां नूं सालिआं नूं, मैनूं मर जी ठोडी तिखी काढण दा, सालिआं दे ठोडी ओए खोब देणी इहनां दी भैण नूं, इहनां दी नूं। ओ शैतान सालिआ तुम हिंदी बोलता है? ओ बाबे शैतान जिद्दां दा नाम आ, जे साला उद्दां दा बंदा भी होवे ना स्वाद आए, मर जी फाइट तां होवे यार, पौणा सौणा घंटा कोई लड़ो तां सही सालिओ मेरे नाल, मैं की मर जा ऐ करके ऐ लगा देना। ना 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 डवांग को डोगन हीज लेट कहंदा। ओ चलो चलो बहुत गल्लां हो गईयां। ओ बाबे उहनां नूं पता लग गया, कहंदे डोगन तां कदे लेट होए नहीं सकदा। बसी those two are with the order हां हुण इहनूं पता लग्गा, कहिंदा जिहड़े ओह दो जणे ऑर्डर दे नाल आ। but now I need to find a way। लै ओ तूं बसीम डरदा यार, मेरे हुंदे ना तूं डरिया कर, इहनां दी भैण नूं इहनां दी हिक पाड़ के लंघ जावांगे आपां। अंदर कोई लॉटरी लूटरी है नहीं सालिओ, कुछ तां दे दो कोई चेस्ट बेस्ट। लै कहिंदा इत्थों डर के निकलना, डर के नहीं बाई जी, नगाड़ा बजा के निकलांगे। इन्हां दी भैण नूं रोक के दिखा। ओह किन्ने बंदे खड़े ने वैसे, ओए आ जाओ सालिओ। ओह मार गया साला, मार गया। ओहदे उहनां नूं पता ही नहीं, उहनां दा तंबूरा वज्जण डिआ। बाबे मैं R3 यार, मेरा R3 चल नहीं रहा माड़ जिहा, मैं किते होर वधिया जी जगह तों है ना, जे एक वारी R3 हो जावे मित्रो। मैं तुहानूं इक चीज़ दिखाउणी चाहुंदा, R3 कहते नहीं चलता। ओ दे मोटी का कट्टा आ रहा, इनू तो मैं साले नू इदे ले लेना। आ जाओ साले, लड़ लो हूँ, आ जाओ। आ जट थोड़े मोहरे ललकारे मारदा। ओ साले रोको, किने रोकना? ओ रोको साले, रोकते नहीं हूँ। वह कट्ठे ही पै जाओ, कले कले नू तां कुछ नहीं जानता मुंडा, कट्ठे ही पै जाओ साले, कट्ठे ही पै जाओ। आ जाओ साले, पटाका देखो हजे तक बाई जी असैसन करीड दी, वह सब तो वड्डी फैट। ਉਹ ਇਕੱਠੇ ਪੈ ਜਾਓ ਸਾਲਿਓ, ਛੋਟੇ ਮੋਟੀ ਗੱਲ ਹੈ ਕਿਤੇ। ਉਹ ਮੈਂ ਕਿਹਾ ਅੱਜ ਮੈਂ ਰਿਮੋਟ ਦੇ ਬਟਨ ਹੀ ਪੱਟ ਦੇਣੇ ਆ ਸਾਲਿਓ, ਫਿੱਕਾ ਪਾੜ ਦਿਓ। ਆ ਜਾਓ ਕਿਨੇ ਸਾਲਿਓ ਮੋਹਰੇ ਹੋ, ਉਹ ਤੇਰੀ ਭੈਣ ਨੂੰ ਇੰਨੀ ਜ਼ੋਰ ਨਾ ਮਾਰੀ ਓਏ ਸਾਲਿਓ, ਹੋਵੋ ਤਾਂ ਸਹੀ ਮੋਹਰੇ ਕੋਈ। ਉਹ ਕੋਈ ਮੇਰੇ ਕਿਰਪਾਨ ਮਾਰ ਕੇ ਤਾਂ ਦੇਖੋ ਸਾਲਿਓ। ਉਹ ਕੋਈ ਕਹਿੰਦੇ ਪਿੱਛਿਓਂ ਵਾਰ ਕਰਦਾ, ਕੋਈ ਇੱਧਰੋਂ ਵਾਰ ਕਰਦਾ, ਬਾਈ ਛੱਡਦਾ ਨਹੀਂ। ਬਾਈ ਜੀ ਧੋਣਾ ਤਾਂ ਐਂ ਲਾ ਲਾ ਮਾਰੀ ਜਾਂਦਾ ਜਿਵੇਂ ਬਾਈ ਜੀ ਜਨਾਨੀ ਖੜੀ ਮੂਲੀਆਂ ਵੜਦੀ ਹੁੰਦੀ ਆ। ਉਹ ਤੇਰੀ ਭੈਣ ਨੂੰ ਲਾਲੋ ਲਾਲ ਕਰਤਾ ਕੰਮ। ਬਾਈ ਜੀ ਜਿੱਦਾਂ ਜਿੱਦਾਂ ਆਪਾਂ ਗੇਮ ਦੇ ਵਿੱਚ ਅੱਗੇ ਵਧੀ ਜਾ ਰਹੇ ਬਾਈ ਜੀ, ਆਪਾਂ ਫੁੱਲ ਐਕਸਪਰਟ ਹੁੰਦੇ ਜਾ ਰਹੇ ਬਾਈ ਜੀ। ਅੱਗੇ ਹੋ ਕੇ ਪਿੱਛੇ ਹੋ ਕੇ ਬਾਈ ਜੀ ਮੁੰਡਾ ਸਾਰੇ ਪਾਸੇ ਦੇ ਬਾਹਰ ਰੋਕੀ ਜਾਂਦਾ। ਉਹ ਕਹਿੰਦੇ ਦੋ ਹੀ ਬੰਦੇ ਰਹਿ ਗਏ, ਲੈ ਦੋਨਾਂ ਨੂੰ ਘੁਮੇਟੇ ਕਰਤੇ ਬਾਈ ਜੀ। ਖੂਨ ਦੇ ਵਿੱਚ ਤਾਂ ਬਾਈ ਜੀ ਲਾ ਲਾ ਮੇਰੇ ਮੋਹਰੇ ਖੜਦੇ ਯਾਰ ਕਿਤੇ। ਬਾਈ ਜੀ ਢੇਰ ਲਾਤੇ ਢੇਰ, ਕਿਤੇ ਛੋਟੀ ਮੋਟੀ ਗੱਲ ਹੈ ਯਾਰ, ਪਰ ਯਾਰ ਗੱਲ ਗਲਤ ਹੈ। ਕਿੰਨੀਆਂ ਬਾਈ ਜੀ ਮਾਮਾ ਦੇ ਪੁੱਤ ਮੈਂ ਮਾਰਤੇ ਬਾਬੇ, ਫਿਰ ਕਿੱਡੀ ਕੁ ਗੱਲ ਹੈ? ਨਹੀਂ ਤਾਂ ਨਹੀਂ ਮੈਨੂੰ ਮਾਰ ਦੇਣਾ ਸੀ ਬਾਈ ਜੀ। ਜੰਗ ਦੇ ਅਸੂਲ ਇਹੀ ਹੁੰਦੇ ਆ, ਕਹਿੰਦਾ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ। ਆਈ ਐਮ ਸੇਫ ਤੇਰੀ ਭੈਣ ਨੂੰ ਤੇਰੀ ਨੂੰ ਬਾਬੇ, ਤੂੰ ਖੁੱਲ੍ਹਾ ਫਿਰ ਕਿਸੇ ਦੇ ਪੇ ਦੀ ਜ਼ਰੂਰਤ ਨਹੀਂ ਤੈਨੂੰ, ਹੱਥ ਲਾ ਕੇ ਦਿਖਾ ਲੈ ਪੋਸਟਰ। ਆ ਜਾ ਸਾਲਿਆ, ਆ ਜਾ ਪੋਸਟਰ ਤੇਰੀ ਸਾਲਿਆ, ਮੰਮੀ ਦੇ ਦਿਲ 'ਤੇ ਵੀ ਮੇਰਾ ਪੋਸਟਰ ਆ। ਹਾਂ ਚੱਕ ਸਾਲਿਆ, ਖਰਬੂਜਾ ਖਾ ਤੇਰੀ ਮਾਂ ਨੂੰ ਤੇਰੀ ਨੂੰ, ਤੇਰਾ ਤਾਂ ਸਾਲਿਆ ਮੈਂ ਮਤੀਰਾ ਪਾੜਨਾ ਨਾ ਐਸਾ। ਤੂੰ ਤਾਂ ਉਹ ਤੇਰੀ ਭੈਣ ਨੂੰ ਤੂੰ ਸਾਲਿਆ ਕਿੱਧਰੋਂ ਆ ਗਿਆ, ਤੇਰੇ ਨਾਲ ਤਾਂ ਗੱਲ ਹੀ ਨਹੀਂ ਹੋਈ ਸੀ। ਉਹ ਬਹੁਤ ਜ਼ੋਰ ਨਾਲ ਮਾਰ ਗਿਆ, ਬਹੁਤ ਜ਼ੋਰ ਨਾਲ ਮਾਰ ਗਿਆ, ਸੋਡਾ ਪੀ ਲੈਣ ਦੇ ਮੈਨੂੰ। ਲੈ ਆਹ ਲਾਲੋ ਲਾਲ ਮਾਰਦਾ ਮੁੰਡਾ ਤਕੜਾ, ਚੱਕ ਸਾਲਿਆ, ਚੱਕ ਤੇਰੀ ਭੈਣ ਨੂੰ ਤੇਰੀ ਨੂੰ ਯਾਰ। ਤੈਨੂੰ ਨਹੀਂ, ਇਹਨਾਂ ਨੂੰ ਕੀ ਲੋੜ ਹੈ? ਓਏ ਆਹ ਆਇਆ ਅਸਲੀ ਗੁਤਲੀ ਜੀ ਸਾਲੀ, ਓਏ ਤਕੜਾ ਬਾਬੇ, ਓਏ ਤਕੜਾ, ਚੱਕ ਤੇਰੀ ਭੈਣ ਨੂੰ ਜਿੱਧਰੋਂ ਮਰਜ਼ੀ ਮਾਰ ਸਾਲਿਆ, ਵੱਜਣੀ ਤੇਰੇ ਹੀ ਅੱਜ। ਚੱਕ ਸਾਲਿਆ, ਪੈ ਗਈਆਂ ਨਾ ਗਸੀਆਂ ਪੁੱਤ, ਪੈ ਗਈਆਂ ਨਾ ਗਸੀਆਂ। ਹਾਂ
बस बस लग गया जोर, लग गया जोर। हाँ मैं कहना यार उधर भी बंदे जहाँ खड़े मारे आइए, एवं कह ना कि ऐ भज गया इन्हों के बाबे। मैं ओहो करदा आर थ्री आ देख माड़ जा नेड़े जाके करदा, पहला मेरे तो होया नहीं चंगी तरह। देखी बाबे देखियो सारे ही पाड़ देने, एक दो तीन चार इतने भी निशानी लवा दे चक पंज। हुण तुसीं मित्रो देख जा रहे हैं जिहड़ा बजी तुसीं सर्कस दे विच पैसे देख देखना हुंदा, देख ला जग रहा बच्चा हरा हरा चक तरी पाणू चक। ऊ बाबे पता ही नहीं लगन दिता की हो की गया। ला भाई जी बंदा कल्ले कल्ले जिवें बंदा भाई जी होटल दे विच बवंजा व्यंजन खान गया हुंदा भाई जी, उस हिसाब नाल इहने भाई जी कल्ला कल्ला बंदा चुण चुण के मारिया। थोड़ी भैण नूं थोड़े बंदे मारते थानू पता ही नहीं लगा साल्यो, तू तो एक कृपान भी नहीं झलनी सालिया ना तैं झलनी आ। लै तो बाबे सिद्धू साहब ए तू तू मैं कहना तेरे ना मार दवा, नहीं देख लो हैगी कि हिम्मत पा लो हाथ सालियो। हाँ बाबे गुस्सा वाला चढ़ाया पाया मैनू यार इन्होंने, मैं हुण देखो फास्ट ट्रैवल करके जाना कहिंदे स्पीक टू फलाद, स्पीक टू फलाद तो भाई आप कल ही करें कि अज ही कर देव, मैं कहना अज ही कर दिना है ना अज ही करके काम ही नबेड़ देव क्यों कल करा, मैं कहना पहली नहीं नहीं कल अज ही कर दा कल कर अज कर कर नहीं की करा की करा चल अज ही कर दें टाइम है हजे अपने को। भाई जी कितने मेरे को ना वह माल पूरा हो गया हो नज़ारा ही आ जाए बाबे, उत्तर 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 छेती उत्तर वसीम टाइम मैनू फरतीले बंदे पसंद है। हाँ भी आटो लकन्ने मिल लेने लै खड़े बंदे अपने Many nests. Mercenaries are everywhere, like angry ants. It explains Besh's absence. He's avoiding the mercenaries. I hope the trouble was all worth it. I have discovered two of the officers are working with the Order. And there is another. Their leader. Three? That would explain the Order's reach in Sharqiyya. The first two go by the names Al-Rukh and Al-Aishma. The third, they call Al-Mardikhwar. They hide behind pompous names like prideful children. Do not mistake the Order's vanities for childishness. They are the real power behind the Abbasids. Did you discover anything that would identify them? ਬਾਬੇ ਮੈਨੂੰ ਪੁੱਛਦਾ ਕੋਈ, ਮੈਂ ਤਾਂ ਫੋਨ ਤੇ ਬਿਜੀ ਸੀਗਾ। ਹਾਂ ਹਾਂ ਮੈਂ ਉੱਥੇ ਦੇਖਿਆ, ਮੈਂ ਅਲ ਰੁੱਖਾ ਵੀ ਦੇਖਿਆ, The one called Alishma bhi, oh main bande bade dekhe yaar utthe, haan he has command of ships and is agge yaar pura pura and fantastic hon wala agla kam Nader, that must be Admiral Nader ibn Hafid, a boastful fool concerned more with yaar pata nahi ki galla kari jande yaar cheti karo yaar pata nahi nigah danna chhad dhua mar main al rukh bhi dekhya ji utthe babe pata nahi ki galla karde al ਬਾਬੇ ਸਾਰਿਆਂ ਬਾਰੇ ਗੱਲਾਂ ਕਰ ਰਹੀਆਂ ਸਾਲਾ ਤੁਸੀਂ ਸੈੱਟ ਕਰਨਾ ਉਹਨਾਂ ਨੂੰ। ਬਾਬੇ ਨਗਾਹ ਇੰਨਾ ਸਬਰ ਹੈ ਨਹੀਂ ਅੱਜ ਯਾਰ, ਪਤਾ ਨਹੀਂ ਮੇਰੇ 'ਚ ਸਬਰ ਜਿਹਾ ਪਤਾ ਨਹੀਂ ਕਾਹਦੇ ਟੁੱਟਾ ਪਿਆ। ਲੈ ਵੀ ਲੈ ਬਾਬੇ ਹੰਟ ਹੰਟ ਕਰਨ ਜਾਣਾ ਆਪਾਂ ਨੂੰ ਬਾਬੇ, ਮਲਟੀਪਲ ਕੇਸ ਕਹਿੰਦੇ ਆ ਗਏ ਬਾਬੇ ਮਲਟੀਪਲ ਕੇਸ ਬਾਰ ਲੋਰਡ, ਹਾਏ ਓਏ ਨਾ ਕਿੰਨੇ ਸਾਲਿਓ ਸੋਹਣੇ ਸੋਹਣੇ ਆ ਬਾਬੇ ਬਾਰ ਲੋਰਡ। ਬਾਬੇ ਪਾਵਰ ਟੋਕਨ ਵੀ ਮਿਲ ਗਿਆ ਆਪਾਂ ਨੂੰ, ਉਹ ਕੀ ਆ ਇਨਵੈਸਟੀਗੇਸ਼ਨ ਦਾ ਦੱਸੋ ਹੁਣ ਕੀ ਕੀ ਕਰਨੀ ਆ। ਚੱਕ ਬਾਬੇ ਇਹਦਾ ਵੀ ਲਹੂ ਕੱਢਤਾ, ਉਹ ਵੀ ਚੱਕਤਾ, ਉਹ ਵੀ ਚੱਕਤਾ, ਉਹ ਵੀ ਚੱਕਤਾ। ਅੱਛਾ ਮਿੱਤਰੋ ਜਾਣੀ ਕਿ ਤੁਸੀਂ ਸਮਝ ਰਹੇ ਨਾ ਹੁਣ ਕੀ ਹੋ ਰਿਹਾ ਸਟੋਰੀ, ਬਸ ਐਂਡ ਜਾ ਸਾਰੇ ਬੰਦੇ ਤਾਂ ਪੇਲ 'ਤੇ। ਮਿੱਤਰੋ ਇੱਕ ਆਹ ਆ ਅਸੈਸਨ ਜਰਨਲ ਜਸੂਰ ਇਨਵੈਸਟੀਗੇਟ ਬਾਬੇ, ਜਿਹੜੀ ਨਾ ਯਾਰ ਅਗਲੀ ਗੇਮ ਹੋਣ ਵਾਲੀ ਆ। ਓਏ ਹੋਏ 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 ਮੈਂ ਕੀ ਦੱਸਾਂ ਮੈਂ ਕੀ ਦੱਸਾਂ, ਜਾਣੀ ਕਿ ਨਾ ਬਹੁਤ ਹੀ ਪਟਾਕ। ਉਹ ਨਵਾਂ ਤਲੀ ਸਮਾਨ ਮਿਲ ਗਿਆ, ਓਏ ਉਹ ਡੈਗਰ ਵੀ ਨਵਾਂ ਮਿਲਿਆ, ਛੱਡੋ ਪਰੇ। ਸੋ ਲਓ ਵੀ ਮਿੱਤਰੋ ਇੱਥੇ ਮੈਂ ਗੇਮ ਐਂਡ ਕਰਨ ਲੱਗਾ, ਪਰ ਮੇਰੇ ਵੀਰਿਓ ਲੋਕਾਂ ਨੂੰ ਦੱਸ ਦਿਉ ਪਿੰਡਾਂ 'ਚ ਬਾਈ ਜੀ ਢੋਲ ਵਜਾ ਦਿਉ, ਨਗਾੜੇ ਵਜਾ ਦਿਉ, ਰਿਕਸ਼ਿਆਂ 'ਤੇ ਬੰਦੇ ਭੇਜ ਦਿਉ ਬਾਈ ਜੀ, ਜਿਹੜੇ ਅਗਲੇ ਦੋ ਐਪੀਸੋਡ ਹੋਣ ਵਾਲੇ ਨਾ। ਹਾਏ ਓਏ ਬਾਬੇ ਤੁਸੀਂ ਨਹੀਂ ਬਾਬੇ ਆ ਤਕੜੇ ਬੰਦੇ ਲੱਗਦੇ ਐਸੈਸੀਨੇਟ ਜਰਨਲ ਹਸੂਰ ਜਸੂਰ ਪਤਾ ਨਹੀਂ ਕੀ ਆ ਲਿਸਮਾਬਾਦ ਮੀਟਿੰਗ। ਸੋ ਲਾ ਵੀ ਮਿੱਤਰੋ ਇੱਥੇ ਗੇਮ ਕਰਦੇ ਆ ਬੰਦ, ਬਾਈ ਜੀ ਮੈਂ ਪੂਰਾ ਪੰਪ ਹੋਇਆ ਪਿਆ, ਦੇਖਿਆ ਤੁਸੀਂ ਬਾਬੇ ਡੋਲੇ ਛੋਲੇ ਫੜਕਾਰ 'ਤੇ ਅੱਜ ਬਾਈ ਜੀ ਮਾਰ ਕੇ ਪੱਟਾਂ 'ਤੇ ਥਾਪੀਆਂ, ਇਕੱਲੇ ਇਕੱਲੇ ਕਰ ਢਾਲੇ। ਮਿਲਦੇ ਆ ਅਗਲੀ ਗੇਮ ਦੇ ਵਿੱਚ ਵੀਰੋ,
बने रहो चैनल दे बचो। थैंक यू सो मच जेडे भरा देखते हैं बाबे कॉमेंट करते हैं बाबे आपा चैनल बहुत ही बाबा कृपा करे बाई जी जे ओदी रजा फिर ही अपना चैनल वड्डा होना अपना काम है मेहनत करना बाई जी आपा पूरा जोर ला रहे हैं पूरा जोर ला रहे हैं जिनी छेती हो सके उन्नी छेती गेम आपा सैट देनी है ठीक है मित्रों मिलते हैं अगली गेम दे विच उदों तक बी बसीम साले पेंट च बंदे बुंदे ना मारन बह जो सुपने च मार लियो हाँ चलो ठीक है मिलते हैं ओके बाय।